चर्चा। सत श्री अकाल दोस्तों, मैं दर्शन सिंह दर्शक चर्चा प्रोग्राम लेके हाजिर हां। चिट्टा पंजाब दे लई एक बहुत गंभीर समस्या भी है ते चुनौती भी है। इस चिट्टे ने दहाकियां तों घरां दे घर बर्बाद करके रख दित्ते ने, पंजाब दी नौजवानी बर्बाद कर दित्ती है ते इस दे नाल कतल भी हो रहे ने, मां प्यो भी कतल हो रहे ने, पुत भी कतल हो रहे ने, होर जो भी माड़ियां घटनावां ने इह चिट्टे नाल जुड़ियां हुई ने। एक समस्या जिवें आपां कहा कि गंभीरता है, पर साडियां सरकारां गंभीर नहीं रहियां। इस दे उत्ते अक्सर ही सियासत चलदी दिखी है। कैप्टन अमरिंदर सिंह ने कहा सी कि इह जेल चिट्टा अकालियां दी सरकार दे दौरान फैलिया, पर जेकर असीं सत्ता दे विच आए तां चार हफ्तियां दे विच इस चिट्टे नूं खत्म कर देवांगे, पर होया नहीं। उसे तरीके नाल नौजवान मरदे रहे, सरिंजां उहनां दीआं नाड़ां विच लगियां रहियां ते तस्कर उसे तरीके नाल धंद नाल दे रहे। आम आदमी पार्टी ने भी वादा कीता कि असीं जेकर सत्ता च आए तां इस चिट्टे नूं खत्म कर देवांगे। डेढ़ साल हो गया, उस तो भी ज्यादा समा हो गया, हाले तक यह चिट्टा पूरी तरह खत्म नहीं होया है। नौजवान उस तरीके नाल मर रहे ने। रोज तुसी देखदे हो कि कदे किते मरिया होया, कदे किते मरिया होया। कई परिवारां दे तां चार चार पुत मर गए ने ते इस दे नाल हुण एक बार फिर मुख्यमंत्री भगवंत मान उन्हां ने 15 अगस्त दे मौके लोकां नाल वादा कीता कि आउंदी आजादी दे मौके पंजाब दे लोकां नूं इस चिट्टे तों आजादी मिल जाऊगी। एक सियासी बयान है जां हकीकत विच कुछ होएगा, इस दे उत्ते आपां चर्चा कर रहे हां। चर्चा करन दे लई साडे विच मौजूद ने सिख चिंतक निरपक्ष टिप्पणीकार उपजीत सिंह बराड़। इस दे नाल आम आदमी पार्टी दी प्रतिनिधता कर रहे ने बब्बी बादल जी, भारतीय जनता पार्टी तों अमनजोत कौर रामूवाली जी, कांग्रेस तों विनोद भारती जी, इस तरीके नाल अकाली दल तों जसविंदर कौर सोहल जी, तुहाडा सारिआं दा स्वागत है। सब तों पहलां एडवोकेट उपजीत सिंह बराड़ कोल जांदे आ। बराड़ साहब, जिस तरीके नाल मुख्यमंत्री भगवंत मान उहनां ने वादा कीता है जां दावा कीता है, उत्थों तुहानूं किवें लगदा है कि आउण वाले समें दे विच पंजाब दे लोकां नूं इस चिट्टे तों आजादी मिल जाऊगी, निजात मिल जाऊगी? गुरुआं पीरां दी धरती पंजाब दे विच, जिथे गुरु गोबिंद सिंह साहब दा घोड़ा भी तंबाकू दे खेत दे विच नहीं वड़िया सीगा, उस खिते दे विच जदों अजिहा भयानक नशे दा दौर चल रहा है ते नित नौजवान खत्म हो रहे हन, ते इत्थे तक कि जिहड़े इक तां माता ऐसी आ फिरोजपुर दी ताज कौर, जिहदे चार पुत 10 महीनां दे विच खत्म हो गए, ते समाणे दे विच जिथे एक नशेड़ी ने अपनी मां ते पुत दा कतल करता, ते रायपुरे च कल परसों ही नशेड़ियां ने एक कमिश्नर दा कतल करता, अजिहियां वारदातां तुहानूं नित सुणन नूं मिल रहियां ते सारे पंजाब दे विच हाहाकार मची हुई है। जिथे इह नशे दा सवाल आ ਜਿਹੜਾ ਪੰਜਾਬ ਦੀ ਧਰਤੀ ਤੇ ਫੈਲਿਆ, ਖਾਸ ਤੌਰ ਤੇ ਭਾਵੇਂ ਇੱਥੇ ਪਹਿਲਾਂ ਵੀ ਨਸ਼ਾ ਜਿਹੜਾ ਫੀਮ ਭੁੱਕੀ ਵਗੈਰਾ ਰਵਾਇਤੀ ਨਸ਼ੇ ਸੀਗੇ, ਪਰ ਆਹ ਜਿਹੜੇ ਨਸ਼ੇ ਆ, ਜਿਹੜਾ ਚਿੱਟੇ ਵਾਲਾ, ਹੈਰੋਇਨ ਵਾਲਾ, ਇਹਨੇ ਤਾਂ ਹੱਦ ਕਰਤੀ। ਔਰ ਇਹਦੇ ਬਾਰੇ ਦਾਅਵਾ ਕੀਤਾ ਜਾਂਦਾ ਹੈ, ਹਮੇਸ਼ਾ ਇਹ ਕਹਿੰਦੇ ਆ ਵੀ ਬਾਰਡਰ ਪਾਰ ਤੋਂ ਆ ਰਿਹਾ, ਇੱਥੋਂ ਆ ਰਿਹਾ, ਉੱਥੋਂ ਆ ਰਿਹਾ। ਬਾਰਡਰ ਤਾਂ ਰਾਜਸਥਾਨ ਦਾ ਵੀ ਲੱਗਦਾ ਹੈ, ਬਾਰਡਰ ਗੁਜਰਾਤ ਦਾ ਵੀ ਲੱਗਦਾ ਹੈ, ਬਾਰਡਰ ਕਸ਼ਮੀਰ ਦਾ ਵੀ ਲੱਗਦਾ ਹੈ, ਸਾਰੇ ਬਾਰਡਰ ਲੱਗਦੇ ਆ, ਪਰ ਪੰਜਾਬ ਦੇ ਵਿੱਚ ਹੀ ਮੌਤਾਂ ਹੋ ਰਹੀਆਂ। ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਇਹ ਜਿਹੜਾ ਇੱਕ ਗੱਲ ਬਿਲਕੁਲ ਕਲੀਅਰ ਹੈ, 1996 ਤੱਕ ਪੰਜਾਬ ਦੀ ਧਰਤੀ ਤੇ ਕੋਈ ਨਸ਼ਾ ਨਹੀਂ ਸੀਗਾ। 1996 ਤੋਂ ਬਾਅਦ ਉਹ ਕਿਹੜੇ ਕਾਰਨਾਂ ਵੀ ਇੱਥੇ ਇੱਕ ਲਖਤ ਨਸ਼ੇ ਦਾ ਜਿਹੜਾ ਸਿਸਟਮ ਆ ਵਧਣ ਲੱਗਿਆ, ਭਾਵੇਂ ਇਹਦੀ ਰਫਤਾਰ ਪਹਿਲਾਂ ਘਟੀ, ਹੌਲੀ ਹੌਲੀ ਹਰੇਕ ਸਰਕਾਰ ਦੇ ਵਿੱਚ ਵਧਿਆ। ਜਿਹੜੀ ਮਰਜ਼ੀ ਸਰਕਾਰ ਹੋਵੇ, ਚਾਹੇ ਅਕਾਲੀ ਸਰਕਾਰ ਸੀਗੀ, ਚਾਹੇ ਕਾਂਗਰਸ ਸਰਕਾਰ ਸੀਗੀ, ਚਾਹੇ ਹੁਣ ਵਾਲੀ ਸਰਕਾਰ ਆ, ਲਗਾਤਾਰ ਵਾਧਾ ਹੋ ਰਿਹਾ। ਜੇ ਅਸੀਂ ਕਹੀਏ ਵੀ ਇਹ ਜਿਹੜਾ ਅੱਜ ਕੱਲ੍ਹ ਸਾਲ ਡੇਢ ਸਾਲ ਦਾ ਨਹੀਂ, ਇਹ ਬਹੁਤ ਪੁਰਾਣਾ ਸਮਾਂ, ਬੜੇ ਸਿਸਟਮ ਦੇ ਨਾਲ, ਬੜੀ ਪਲੈਨਿੰਗ ਦੇ ਨਾਲ ਪੰਜਾਬ ਦੇ ਜਿਹੜੇ ਨੌਜਵਾਨਾਂ ਦਾ ਇੱਕ ਉਹ ਆ ਵੀ ਇਹ ਝਾਰੂਆਂ 'ਤੇ ਹਰੇਕ ਥਾਂ 'ਤੇ ਇਹ ਟਕਰਾਉਣ ਦੀ ਸਮਰੱਥਾ ਰੱਖਦੇ ਆ।
ਉਹਨਾਂ ਦਾ ਕਈ ਵਾਰ ਤਾਂ ਇਹ ਲੱਗਦਾ ਹੈ ਵੀ ਉਹਨਾਂ ਦੀ ਜਿਹੜੀ ਜੁਝਾਰਤਾ ਹੈ, ਉਹਨਾਂ ਦੀ ਜਿਹੜੀ ਦਲੇਰੀ ਆ, ਉਹਨਾਂ ਨੂੰ ਇਹ ਖਤਮ ਕਰਨ ਦੇ ਲਈ ਇੱਕ ਬਹੁਤ ਭਿਆਨਕ ਸਾਜ਼ਿਸ਼ ਆ, ਕਿਉਂਕਿ ਇੱਥੇ NIA ਵੀ ਹੈ, ਇੱਥੇ IB ਆ, ਇੱਥੇ ਰਾਹ ਵੀ ਆ, ਇੱਥੇ ਪੰਜਾਬ ਪੁਲਿਸ ਵੀ ਆ, BSF ਵੀ ਲੱਗੀ ਵੀ ਆ ਬਾਰਡਰਾਂ ਤੇ, CRPF ਵੀ ਆ, ਇੰਡੋ ਤਿਬਤੀਅਨ ਬਾਰਡਰ ਵੀ ਆ, ਸਾਰੀਆਂ ਇੰਟੈਲੀਜੈਂਸ ਏਜੰਸੀਆਂ ਤੇ ਜਿਹੜੀਆਂ ਉਹ ਏਜੰਸੀਆਂ ਜਿਹੜੀਆਂ ਬਾਹਰੋਂ ਵੀ ਬੜੇ ਬੜੇ ਖਤਰਨਾਕ ਕਿਸਮ ਦੇ ਖਾੜਕਾਂ ਨੂੰ ਫੜ ਕੇ ਇੱਥੇ ਲੈ ਕੇ ਆਉਂਦੀਆਂ, ਕਲਕੱਤੇ ਤੋਂ ਫੜ ਲੈਂਦੀਆਂ, ਬਿਹਾਰ ਤੋਂ ਫੜ ਲੈਂਦੀਆਂ, ਪਰ ਕੀ ਕਾਰਨ ਆ ਵੀ ਪੰਜਾਬ ਦੇ ਵਿੱਚ ਨਸ਼ਾ ਤਸਕਰ ਇਹਨਾਂ ਤੋਂ ਕਾਬੂ ਨਹੀਂ ਆ ਰਹੇ ਤੇ ਨਸ਼ਾ ਤਸਕਰ ਹਮੇਸ਼ਾ ਹੀ ਸਕੀਮ ਦੇ ਨਾਲ ਨਿਕਲ ਜਾਂਦੇ ਆ ਤੇ ਜਿਹੜੇ ਲੋਕ ਇਹਨਾਂ ਦੇ ਖਿਲਾਫ਼ ਆਵਾਜ਼ ਚੱਕਦੇ ਆ ਉਹ ਅੰਦਰ ਹੋ ਜਾਂਦੇ ਆ, ਇਹ ਵਾਕਈ ਨਮੋਸ਼ੀ ਦੀ ਗੱਲ ਆ। ਮੈਨੂੰ ਤਾਂ ਇੱਕ ਰਣਜੀਤ ਬਾਵੇ ਦਾ ਇੱਕ ਬਹੁਤ ਵਧੀਆ ਉਹਨੇ ਇੱਕ ਗੀਤ ਗਾਇਆ ਸੀਗਾ ਬਹੁਤ ਪੁਰਾਣੇ ਸਮੇਂ ਦੇ ਵਿੱਚ ਵੀ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ ਤਾਂ ਹੀ ਤਾਂ ਸ਼ਰੇਆਮ ਵਿਕਦਾ, ਇਹ ਗੱਲ ਕਿਤੇ ਸੱਚ ਨਾ ਹੋ ਜਾਵੇ। ਮੈਨੂੰ ਬੜੀ ਗੱਲ ਚੰਗੀ ਗੱਲ ਆ ਜਿਵੇਂ ਭਗਵੰਤ ਸਿੰਘ ਮਾਨ ਨੇ ਇੱਕ ਥਾਪੜ ਕੇ ਕਿਹਾ ਕੱਲ 15 ਅਗਸਤ ਵਾਲੇ ਦਿਨ ਵੀ ਮੈਂ 15 ਅਗਸਤ ਜਾਂ 26 ਜਨਵਰੀ ਤੋਂ ਪਹਿਲਾਂ ਇਹ ਨਸ਼ਾ ਖਤਮ ਕਰ ਦੂੰਗਾ। ਇਹ ਨਸ਼ਾ ਜੇ ਖਤਮ ਕਰ ਦਿੰਦੇ ਹਾਂ ਤਾਂ ਵਾਕਈ ਕ੍ਰੈਡਿਟ ਵਾਲਾ ਗੱਲ ਹੋਊਗਾ, ਨਹੀਂ ਇਹ ਲੱਗੂਗਾ ਵੀ ਇਹ ਵੀ ਇੱਕ ਸਿਆਸੀ ਬਿਆਨ ਆ, ਕਿਉਂਕਿ ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਵੀ ਕਹਿ ਚੁੱਕੇ ਸੀਗੇ ਵੀ 3 ਮਹੀਨੇ ਦੇ ਵਿੱਚ ਮੈਂ ਨਸ਼ਾ ਖਤਮ ਕਰ ਦੂੰਗਾ, ਪਰ ਨਹੀਂ ਹੋਇਆ। ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੀ ਦਮਦਮਾ ਸਾਹਿਬ ਦੀ ਧਰਤੀ ਤੇ ਗੁਟਕੇ ਤੇ ਸਹੁੰ ਚੱਕ ਕੇ ਕਹਿ ਗਏ ਸੀਗੇ ਮੈਂ ਨਸ਼ਾ ਖਤਮ ਕਰ ਦੂੰਗਾ, ਪਰ ਨਸ਼ਾ ਖਤਮ ਨਹੀਂ ਹੋਇਆ। ਇਹ ਗੱਲ ਵੱਖਰੀ ਆ ਵੀ ਜਿਹੜੇ ਨਸ਼ਾ ਕਰਨ ਵਾਲੇ ਸੀਗੇ ਉਹਨਾਂ ਨਾਲ ਜੇਲ੍ਹਾਂ ਭਰਤੀਆਂ, ਪਰ ਨਸ਼ਿਆਂ ਦੇ ਸੌਦਾਗਰ ਉਦਾਂ ਹੀ ਫਿਰੀ ਗਏ। ਇਹ ਕਾਰਨ ਬੜਾ ਗੰਭੀਰ ਆ ਤੇ ਜੇਕਰ ਦੂਜੇ ਪਾਸੇ ਜਿਹੜੀਆਂ ਅਦਾਲਤਾਂ ਵੀ ਇਹਦੇ ਬਾਰੇ ਗੰਭੀਰ ਹੋਈਆਂ, ਅਦਾਲਤਾਂ ਵਿੱਚ ਰਿਪੋਰਟਾਂ ਆਈਆਂ, ਸਿਧਾਰਥ ਸ਼ੰਕਰ ਚਟੋਪਾਧਿਆ ਨੇ ਦੀ ਜਿਹੜੀ ਸਿੱਟ ਨੇ ਜਾਂਚ ਕੀਤੀ ਉਹਦੀ ਰਿਪੋਰਟ ਖੋਲੀ ਗਈ। ਪਹਿਲੀ ਰਿਪੋਰਟ ਦੇ ਵਿੱਚ ਇੱਕ ਪੁਲਿਸ ਅਫਸਰ ਦਾ ਨਾਮ ਆਇਆ, ਉਸ ਪੁਲਿਸ ਅਫਸਰ ਰਾਜਜੀਤ ਸਿੰਘ ਹੁੰਦਲ ਜਿਹਨੂੰ ਭਗਵੰਤ ਸਿੰਘ ਮਾਨ ਹੋਣਾ ਨੇ ਡਿਸਮਿਸ ਕਰਤਾ, ਪਰ ਅਜੇ ਤੱਕ ਅਰੈਸਟ ਨਹੀਂ ਹੋਇਆ। ਉਹਦੇ 'ਚ 2 PPS ਤੇ 1 IPS ਦਾ ਵੀ ਨਾਂ ਆ ਤੇ ਜਦੋਂ ਤੱਕ ਜਿਹੜੇ ਪੰਜਾਬ ਪੁਲਿਸ ਤੇ ਨਸ਼ਾ ਸੌਦਾਗਰਾਂ ਦੀ ਜਿਹੜੀ ਮਿਲੀ ਭੁਗਤ ਨੂੰ ਖਤਮ ਨਹੀਂ ਕੀਤਾ ਜਾਂਦਾ ਉਸ ਸਮੇਂ ਤੱਕ ਨਸ਼ੇ ਨੂੰ ਕਾਬੂ ਕਰਨਾ ਬੜਾ ਔਖਾ ਤੇ ਮੈਂ ਸਵਾਗਤ ਕਰਦਾ ਸਿਰੇ ਲਾ ਦੇ। ਠੀਕ ਹੈ ਬੱਬੀ ਬਾਦਲ ਜੀ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਇੱਕ ਵਾਰੀ ਫੇਰ ਇਹ ਵਾਅਦਾ ਕੀਤਾ ਹੈ ਕਿ ਅਸੀਂ ਚਿੱਟੇ ਤੋਂ ਨਜ਼ਾਤ ਦਵਾਵਾਂਗੇ। ਸਰਕਾਰ ਕੋਲ ਕੀ ਇਹੋ ਜਿਹਾ ਪਲਾਨ ਹੈ, ਕੀ ਤੁਹਾਡੇ ਕੋਲ ਰੋਡ ਮੈਪ ਹੈ ਕਿ ਹੁਣ ਬੜੇ ਦਾਅਵੇ ਨਾਲ ਕੀਤਾ ਕਿਹਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਨੂੰ ਇਸ ਤੋਂ ਨਜ਼ਾਤ ਦਵਾਵਾਂਗੇ ਤੇ ਲੋਕ ਜਿਹੜੇ ਹੈਗਾ ਸ਼ਾਂਤੀ ਨਾਲ ਬੈਠਣਗੇ, ਉਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਹੋਊਗੀ ਕਿ ਸਾਡੇ ਬੱਚੇ ਇਸ ਚਿੱਟੇ ਵੱਲ ਜਾਣਗੇ? ਧੰਨਵਾਦ ਦਰਸ਼ਕ ਜੀ। ਸਭ ਤੋਂ ਪਹਿਲਾਂ ਮੈਂ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੁਰੂ ਕਰਨ ਤੋਂ ਪਹਿਲਾਂ ਇਹ ਬੇਨਤੀ ਕਰਨੀ ਚਾਹੁੰਦਾ ਹੈ ਕਿ ਇਹ ਗੱਲ ਨਹੀਂ ਕਿ ਜਦੋਂ ਕਿਸੇ ਮਾਂ ਦਾ ਨੌਜਵਾਨ ਪੁੱਤ ਮਰਦਾ ਹੈ ਜਾਂ ਕਿਸੇ ਬਾਪ ਨੂੰ ਆਪਣੇ ਨੌਜਵਾਨ ਬੇਟੇ ਦੀ ਅਰਥੀ ਚੱਕਣੀ ਪੈਂਦੀ ਹੈ ਤਾਂ ਸਾਡੇ ਕਾਲਜੇ 'ਚੋਂ ਵੀ ਚੀਸ ਨਿਕਲ ਜਾਂਦੀ ਹੈ। ਇਹ ਗੱਲ ਨਹੀਂ ਗੀ ਕਿ ਕੋਈ ਮੈਂ ਇਸ ਗੱਲ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਾਂ। ਮੇਰਾ ਆਪਣਾ ਜਿਹੜਾ ਅਸੀਂ ਆਪਣੇ ਦੇਖਿਆ ਹੈ ਜੋ ਪੰਜਾਬ ਦੇ ਵਿੱਚ ਅਸੀਂ ਗਰਾਊਂਡ ਲੈਵਲ ਤੇ ਰਹਿੰਦੇ ਹਾਂ, ਦੇਖੋ ਮੈਂ ਤੁਹਾਨੂੰ ਇਹ ਦੱਸੂਗਾ ਕਿ ਸਾਡੀ ਸਰਕਾਰ ਔਰ ਪਿਛਲੀਆਂ ਸਰਕਾਰਾਂ ਵਿੱਚ ਕੀ ਫਰਕ ਹੈ ਔਰ ਕੀ ਅਸੀਂ ਠੋਸ ਕਦਮ ਚੱਕ ਰਹੇ ਹਾਂ। ਸਭ ਤੋਂ ਪਹਿਲਾਂ ਚਿੱਟੇ ਦੀ ਆਮਦ ਕਦੋਂ ਹੋਈ? ਚਿੱਟੇ ਨੂੰ ਜਿਵੇਂ ਆਪਾਂ ਕਹਿੰਦੇ ਹਾਂ ਨਾ, ਖੇਤ ਦੀ ਵਾੜ ਜਦੋਂ ਖੇਤ ਨੂੰ ਖਾਣ ਲੱਗ ਜੇ, ਕਿਤੇ ਨਾ ਕਿਤੇ ਸਿਆਸੀ ਔਰ ਤਾਕਤਵਰ ਲੋਕਾਂ ਦੇ ਸੰਰਕਸ਼ਣ ਵਿੱਚ ਚਿੱਟੇ ਨੇ ਪੰਜਾਬ ਨੂੰ ਘਰ ਬਣਾ ਲਿਆ। ਉਸ ਤੋਂ ਬਾਅਦ ਹੁਣ ਮੈਂ ਇਹ ਦੱਸਦਾ ਕਿ ਸਾਡੀ ਸਰਕਾਰ ਦੀਆਂ ਮੁੱਖ ਮੰਤਰੀ ਦੀਆਂ ਕਲੀਅਰ ਇੰਸਟਰਕਸ਼ਨਾਂ ਹੈ ਦਰਸ਼ਕ ਜੀ ਕਿ ਤੁਸੀਂ ਚਿੱਟੇ ਦੇ ਸੰਬੰਧ ਵਿੱਚ ਇਹ ਤਾਂ ਛੱਡ ਹੀ ਦਿਓ ਕਿ ਕੋਈ ਸਾਡਾ ਮੁੱਖ ਮੰਤਰੀ ਦਾ ਰਿਸ਼ਤੇਦਾਰ ਜਾਂ ਕੋਈ ਸਾਡਾ ਮੰਤਰੀ ਕੋਈ ਜੇ ਕੋਈ ਇੱਕ ਤਿਨਕਾ ਵੀ ਜੇ ਕਿਸੇ ਦੇ ਨਾਲ ਉਹਦਾ ਕੋਈ ਸਬੂਤ ਹੋਵੇ ਜਾਂ ਕੋਈ ਮਤਲਬ ਕਿਸੇ ਦੇ ਨਾਲ ਜੁੜਦਾ ਹੋਵੇ ਕੋਈ ਕੰਨ, ਤਾਂ ਅਸੀਂ ਤਾਂ ਉਹਨੂੰ ਘਰ ਨਹੀਂ ਘੱਲਾਂਗੇ, ਅਸੀਂ ਉਹਨੂੰ ਜੇਲ੍ਹ 'ਚ ਪਾਵਾਂਗੇ ਜਿਵੇਂ ਅਸੀਂ ਪਹਿਲਾਂ ਵੀ ਭ੍ਰਿਸ਼ਟਾਚਾਰ 'ਚ ਕਈ ਸਾਡੇ ਆਪਣੇ ਬੰਦਿਆਂ ਤੇ ਕਾਰਵਾਈ ਕੀਤੀ ਹੈ। ਸਾਡੇ ਵੱਲੋਂ ਸਰਕਾਰੀ ਸੰਰਕਸ਼ਣ ਨਹੀਂ ਪ੍ਰਾਪਤ ਉਹਨਾਂ ਸਮਗਲਰਾਂ ਨੂੰ, ਉਹਨਾਂ ਵੇਚਣ ਵਾਲਿਆਂ ਨੂੰ, ਤੇ ਜਿਹੜੇ ਇੱਕ ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਪੁਲਿਸ ਦੀ ਜਿਹੜੀ ਕਾਰਵਾਈ ਰਹੀ ਹੈ, ਕੋਈ ਸਾਡੇ SSP ਤੇ ਪ੍ਰੈਸ਼ਰ ਨਹੀਂ ਕਿਸੇ ਦਾ, ਕੋਈ ਸਾਡੇ ਸ਼ਾਹੀ ਤੇ ਪ੍ਰੈਸ਼ਰ ਨਹੀਂ ਕਿਸੇ ਨੂੰ ਛੱਡੋ। ਸਾਡੇ ਤਾਂ ਡਰ ਵੀ ਜੇ ਕੋਈ ਟੈਲੀਫੋਨ ਵੀ ਕਰਤਾ ਕਿਸੇ ਨੇ ਕਿ ਜੇ ਕਿਸੇ ਨੂੰ ਬਚਾਉਣ ਵਾਸਤੇ ਭਾਵੇਂ ਕੋਈ ਛੀ ਹੋਵੇ ਕੋਈ ਵੱਡੀ ਮੱਛੀ ਹੋਵੇ, ਮੁੱਖ ਮੰਤਰੀ ਜੀ ਨੇ ਸਾਫ ਕਿਹਾ ਹੈ ਕਿ ਜਿਹੜਾ ਡੱਬਾ ਔਰ ਉਹਨਾਂ ਦਾ ਸੰਕੇਤ ਸਾਫ ਸੀ
ਵੀ ਜਿਹੜਾ ਡੱਬਾ ਮਾੜਾ ਹੋਇਆ ਸਟੇਸ਼ਨ ਸੀ ਇੰਜਨ ਉਸ ਡੱਬੇ ਨੂੰ ਪਾਸੇ ਕਰ ਦੂਗਾ। ਹੁਣ ਤੁਸੀਂ ਮੈਂ ਸੁਹਿਰਦ ਕਾਰਵਾਈ ਬਾਰੇ ਦੱਸਾਂ ਕਿ 1879 ਸਮਗਲਰ ਅਸੀਂ ਫੜੇ ਜਿਨ੍ਹਾਂ ਚੋਂ 2643 ਵੱਡੀਆਂ ਮੱਛੀਆਂ ਜਿਹਨੂੰ ਆਪਾਂ ਵੱਡੀ ਮੱਛੀ ਛੋਟੀ ਮੱਛੀ ਕਹਿੰਦੇ ਜਿਹਦੇ ਤੋਂ ਜ਼ਿਆਦਾ ਕੁਆਂਟਿਟੀ ਬਰਾਮਦ ਹੋਵੇ। ਦਰਸ਼ਕ ਜੀ ਤੁਸੀਂ ਹੈਰਾਨ ਹੋ ਜਾਓਗੇ ਕਿ 1407 ਕਿਲੋ ਹੈਰੋਇਨ ਯਾਨੀ ਚਿੱਟਾ ਬਰਾਮਦ ਹੋਇਆ। ਐਡੀ ਰਿਕਵਰੀ ਕਦੇ ਪੰਜਾਬ ਦੇ ਇਤਿਹਾਸ ਚ ਪਹਿਲਾਂ ਨਹੀਂ ਹੋਈ ਔਰ ਇਹ ਗੁਜਰਾਤ ਤੇ ਮਹਾਰਾਸ਼ਟਰ ਦੇ ਪੋਰਟਾਂ ਤੋਂ ਆ ਰਿਹਾ ਸੀ ਜਿੱਥੇ ਜਿੱਥੋਂ ਕਿਸੇ ਨੇ ਨਹੀਂ ਰੋਕਿਆ। ਗੁਜਰਾਤ ਦੀ ਪੁਲਿਸ ਨੇ ਨਹੀਂ ਰੋਕਿਆ, ਰਸਤੇ ਵਿੱਚ ਨਹੀਂ ਕਿਸੇ ਨੇ ਰੋਕਿਆ, ਪੰਜਾਬ ਵਿੱਚ ਅਸੀਂ ਫੜਿਆ। ਉਸ ਤੋਂ ਬਾਅਦ 837 ਕਿਲੋ ਅਫੀਮ, 951 ਕਿਲੋ ਗਾਂਜਾ, 404 ਕੁਇੰਟਲ। ਇਹ ਆਂਕੜੇ ਤੁਸੀਂ ਫੇਰ ਦੁਬਾਰਾ ਵੀ ਦੇ ਸਕਦੇ ਹੋ। ਇਸ ਸਮੇਂ ਹੁਣ ਬ੍ਰੇਕ ਦਾ ਸਮਾਂ ਹੋ ਰਿਹਾ, ਲੈਣੇ ਆ ਇੱਕ ਬ੍ਰੇਕ। ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਬੱਬੀ ਬਾਦਲ ਜੀ ਕਹਿ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਦੀ ਜਾਂ ਸਰਕਾਰ ਦੀ ਇਹ ਪਾਲਿਸੀ ਹੈ ਕਿ ਜਿੱਥੇ ਕਿਤੇ ਸਾਡੀ ਵੀ ਕੋਈ ਕਾਲੀ ਭੇਡ ਨਜ਼ਰ ਆਉਂਦੀ ਹੈ ਉਸ ਨੂੰ ਅਸੀਂ ਬਿਲਕੁਲ ਬਖਸ਼ਾਂਗੇ ਨਹੀਂ। ਇਸ ਤੋਂ ਇਲਾਵਾ ਉਹਨਾਂ ਨੇ ਅੰਕੜੇ ਵੀ ਦੱਸੇ ਹੈ ਕਿ ਅਸੀਂ ਵੱਡੀ ਪੱਧਰ ਦੇ ਉੱਤੇ ਵੱਡੇ ਤਸਕਰ ਵੀ ਫੜੇ ਨੇ, ਛੋਟੇ ਵੀ ਫੜੇ ਨੇ। ਪਰ ਬੱਬੀ ਬਾਦਲ ਜੀ, ਇਹੀ ਜੀ ਕਿੱਥੇ ਅਸਫਲਤਾ ਹੋ ਰਹੀ ਹੈ? ਲਗਾਤਾਰ ਜਿਹੜੇ ਹੈਗੇ ਆ ਤੁਸੀਂ ਵੱਡੇ ਵੱਡੇ ਤਸਕਰ ਫੜੇ ਵੀ ਨੇ ਤੇ ਪਿੰਡਾਂ ਦੇ ਵਿੱਚ ਇਸ ਸਮੇਂ ਕਮੇਟੀਆਂ ਵੀ ਬਣ ਰਹੀਆਂ ਨੇ, ਨੌਜਵਾਨਾਂ ਨੂੰ ਰੋਕਦੇ ਵੀ ਨੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਤਸਕਰ ਉਹ ਉਹਨਾਂ ਨੌਜਵਾਨਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ। ਫਿਰ ਕਿੱਥੇ ਕਮੀ ਕਿੱਥੇ ਰਹਿ ਰਹੀ ਹੈ ਜੀ? ਕੀ ਹੋ ਕੀ ਰਿਹਾ ਸੀ? ਜਿਹੜੇ ਤਸਕਰ ਹੈ ਤੁਹਾਨੂੰ ਪਤਾ ਹੈ ਕਿ ਇਹਨਾਂ ਦੇ ਕਨੈਕਸ਼ਨ ਔਰ ਜੜ੍ਹਾਂ ਬੜੀਆਂ ਡੂੰਘੀਆਂ ਨੇ। ਪਿਛਲੇ ਸਮੇਂ ਤੋਂ ਕਾਫੀ ਸਾਲਾਂ ਤੋਂ ਇਸ ਧੰਦੇ ਵਿੱਚ ਲੱਗੇ ਹੋਏ ਨੇ। ਇਹਨਾਂ ਨੇ ਹੁਣ ਨਵਾਂ ਕੀ ਕੀਤਾ ਸੀ ਕਿ ਜਨਾਨੀਆਂ ਔਰ ਬੱਚਿਆਂ ਤੋਂ ਵਕਵਾਉਣ ਲੱਗ ਗਏ ਸੀ। ਅੱਗੇ ਕਰਕੇ ਥੋੜਾ ਥੋੜੀ ਕੁਆਂਟਿਟੀ ਦੇ ਕੇ ਇਹ ਭੇਜ ਦਿੰਦੇ ਸੀ, ਕਦੇ ਜਨਾਨੀ ਨੂੰ ਭੇਜਤਾ, ਕਦੇ ਜਵਾਕ ਨੂੰ ਭੇਜਤਾ ਦੇ ਕੇ। ਅਸੀਂ ਇਹੋ ਜਿਹੀਆਂ ਪਾਲਿਸੀਆਂ ਲਿਆਂਦੀਆਂ, ਪਹਿਲਾਂ ਤਾਂ ਡਰਾਈਵ ਚਲਾਈ ਕਿ ਜਿੰਨੇ ਭਗੌੜੇ ਹੈ ਕੇਸ NDPS ਦੇ ਕੇਸਾਂ ਵਿੱਚ ਕਿ ਸਾਰੇ ਭਗੌੜਿਆਂ ਨੂੰ NDPS ਵਾਲਿਆਂ ਨੂੰ ਫੜੋ। 1047 ਭਗੌੜਿਆਂ ਨੂੰ ਪ੍ਰੋਕਲੇਮਡ ਅਫੈਂਡਰ NDPS ਕੇਸਾਂ ਵਾਲਿਆਂ ਨੂੰ ਫੜਿਆ ਸੀ। ਫਿਰ ਦੂਸਰੀ ਬੇਨਤੀ ਮੇਰੀ ਇਹ ਹੈ ਕਿ ਦਰਸ਼ਕ ਜੀ ਇਸ ਗੱਲ ਨੂੰ ਸਮਝਣ ਵਾਸਤੇ ਪਾਲਿਸੀਆਂ ਬਣਾ ਕੇ ਜਦੋਂ ਜ਼ਮੀਨੀ ਪੱਧਰ ਤੇ ਭਗਵੰਤ ਮਾਨ ਜੀ ਦਾ ਕਿਹਾ ਦਾ ਤੇ ਕੈਪਟਨ ਅਮਰਿੰਦਰ ਸਿੰਘ ਦੇ ਕਹੇ ਦਾ ਫਰਕ ਕੀ ਹੋਣਾ ਹੈ? ਉਹਨਾਂ ਦਾ ਫਰਕ ਇਹ ਹੈ ਕਿ ਭਗਵੰਤ ਮਾਨ ਆਪਣੀ ਜ਼ੁਬਾਨ ਔਰ ਆਪਣੀ ਇਮਾਨਦਾਰੀ ਕਰਕੇ 10 ਕਿੱਲਿਆਂ ਤੋਂ ਚੱਲ ਕੇ ਮੁੱਖ ਮੰਤਰੀ ਬਣਿਆ। ਉਹਦੇ ਕੋਲੇ ਕੋਈ ਰਿਆਸਤ ਨਹੀਂ ਸੀ, ਉਹਦੇ ਕੋਲੇ ਕੋਈ ਬਹੁਤ ਸਰਮਾਇਆ ਨਹੀਂ ਸੀ, ਉਹਦੇ ਕੋਲੇ ਕੋਈ ਬਹੁਤ ਵੱਡੇ ਸਾਧਨ ਨਹੀਂ ਸੀ। ਮੁੱਖ ਮੰਤਰੀ ਦੀ ਜ਼ੁਬਾਨ ਤੇ ਪੰਜਾਬੀ ਯਕੀਨ ਕਰਦੇ ਨੇ ਔਰ ਮੁੱਖ ਮੰਤਰੀ ਨੇ ਇਹ ਕਿਹਾ ਹੈ ਕਿ 15 ਅਗਸਤ ਤੋਂ ਹੁਣ ਅਗਲੇ ਦਿਨ ਤੋਂ ਕਾਰਵਾਈ ਸ਼ੁਰੂ ਹੈ। ਇਹ ਤਾਂ ਤੁਸੀਂ ਅਗਲੀ 15 ਅਗਸਤ ਤੱਕ ਦਾ ਜਿਹੜਾ ਟਾਈਮ ਹੈ ਉਹ ਤਾਂ ਲਾਸਟ ਟਾਈਮ ਹੈ। ਉਦੋਂ ਤਾਂ ਪਹਿਲਾਂ ਉਹ ਕਹਿੰਦੇ 26 ਜਨਵਰੀ ਤੱਕ ਆ, 2-3 ਮਹੀਨਿਆਂ ਚ ਤੁਸੀਂ ਐਕਸ਼ਨ ਦੇਖ ਲਓਗੇ ਕਿ ਗਰਾਊਂਡ ਤੇ ਫਰਕ ਕਿੱਦਾਂ ਹੋਊਗਾ ਪਿੰਡਾਂ ਦੇ ਵਿੱਚ। ਦਰਸ਼ਕ ਜੀ, ਖੇਡਾਂ ਵੱਲ ਜੇ ਪ੍ਰੇਰਿਤ ਨਾ ਕਰਾਂਗੇ ਨੌਜਵਾਨਾਂ ਨੂੰ, ਕਿਤੇ ਨਾ ਕਿਤੇ ਆਪਾਂ ਨੂੰ ਰੁਚੀ ਵੀ ਤੋੜਨੀ ਪੈਣੀ ਹੈ, ਜਾਂ ਤਾਂ ਨੌਜਵਾਨ ਖੇਡਾਂ ਵਾਲੇ ਪਾਸੇ। ਬਾਦਲ ਸਾਹਿਬ ਫਿਰ ਤੁਹਾਡੇ ਕੋਲ ਆਉਂਦੇ ਆ। ਰਾਮੂ ਵਾਲੀਆ ਜੀ, ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਹੈ ਤੇ ਸਰਕਾਰ ਜਿਹੜੀ ਇਹ ਕਹਿੰਦੀ ਵੀ ਹੈ, ਸਾਡੇ ਅਮਿਤ ਸ਼ਾਹ ਵੀ ਇੱਥੇ, ਉਹਨਾਂ ਨੇ ਇੱਕ ਦਫ਼ਤਰ ਵੀ ਖੋਲਿਆ, ਬੜਾ ਕੁਛ ਯਤਨ ਚੱਲ ਰਿਹਾ ਹੈ, BS ਨੂੰ ਵੀ ਵੱਧ ਅਧਿਕਾਰ ਦਿੱਤੇ ਹੈ, ਤੇ ਜਿਵੇਂ ਬੱਬੀ ਬਾਦਲ ਜੀ ਕਹਿ ਰਹੇ ਆ ਕਿ ਪੰਜਾਬ ਦੇ ਲੋਕ ਭਗਵੰਤ ਮਾਨ ਜੀ ਤੇ ਵਿਸ਼ਵਾਸ ਕਰਦੇ ਹੈ, ਕੈਪਟਨ ਅਮਰਿੰਦਰ ਸਿੰਘ ਤੇ ਵਿਸ਼ਵਾਸ ਨਹੀਂ ਹੁੰਦਾ ਹੈਗਾ, ਤੁਸੀਂ ਵਿਸ਼ਵਾਸ ਕਰਦੇ ਹੋ ਮਾਨ ਸਾਹਿਬ ਤੇ? ਵਿਸ਼ਵਾਸ ਤੇ ਮੈਂ ਕਰਨਾ ਚਾਹੁੰਦੀ ਹਾਂ। ਔਰ ਇਹਨਾਂ 3 ਮਹੀਨੇ ਜਦੋਂ ਇਹਨਾਂ ਨੇ 92 ਸੀਟਾਂ ਜਿੱਤੀਆਂ ਤਾਂ ਉਦੋਂ ਇਹ ਕਿਹਾ ਸੀ ਕਿ 3 ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਇਸ ਵਕਤ ਅਸੀਂ 1.5 ਸਾਲ ਹੋ ਗਿਆ ਔਰ ਨਸ਼ਾ ਖਤਮ ਹੋਣ ਦੀ ਬਜਾਏ ਅਸੀਂ ਬੁਰੀ ਤਰ੍ਹਾਂ ਵੱਧ ਰਿਹਾ ਹੈ। ਜੇ ਦੇਖਿਆ ਜਾਵੇ ਕਿ ਹੁਣ ਕੁੜੀਆਂ ਵੀ ਬੜੇ ਕੇਸਿਸ ਆਉਂਦੇ ਆ। ਤੁਸੀਂ ਵੀ ਪਬਲਿਕ ਜਨਰਲ ਵੀਡੀਓ ਦੇਖ ਲਓ ਕਿ ਕੁੜੀਆਂ ਵਿਚਾਰੀਆਂ ਮਿੰਨਤਾਂ ਕਰ ਰਹੀ ਹੈ ਕਿ ਮੈਨੂੰ ਨਸ਼ਾ ਛੁਡਾ ਦਿਓ ਔਰ ਮੈਂ ਜਿਉਣਾ ਚਾਹੁੰਦੀ ਹਾਂ। ਇੱਕ ਹੋਰ ਬੱਚੀ ਦਾ, ਜਵਾਨ ਕੁੜੀ ਦਾ ਵੀਡੀਓ ਆਉਂਦਾ ਜੋ ਕਹਿ ਰਹੀ ਹੈ ਕਿ ਜੋ ਮਰਜ਼ੀ ਮੇਰੇ ਨਾਲ ਕਰ ਲਓ ਪਰ ਮੈਨੂੰ ਨਸ਼ਾ ਦੇ ਦਿਓ। ਅਸੀਂ ਇਹੋ ਜਿਹੀ ਸਿਚੁਏਸ਼ਨ 'ਚ ਗੁਜ਼ਰੇ, ਸੈਂਕੜੇ ਵੀਡੀਓ ਹੈਗੇ ਆਪਣੇ ਪੰਜਾਬ 'ਚ ਜੇ ਗੱਲ ਕੀਤੀ ਜਾਵੇ।
पर असि ऐसी सिचुएशन दे विच गुजर रहे हैं कि साढ़े घर घर नशा पहुंच गया। जे मैं अज गल करा कि असि दूजियां सरकारां नूं जिम्मेदार ठहराइए, मैं बिल्कुल मानती हूं दूजियां सरकारां जिम्मेदार सन और एक सरकार दे बप्पी बादल जी भी मैंबर और बड़े लंबे समय तो सन। और मैं एक वड्डे लीडर का नाम लवां जां ना लवां, पर मैं देखती हाँ कि जे असी पिछलियां सरकारां नूं देखिए तां उन्हां दे विच जे वड्डे लीडर का एक नाम सी और जेल च रहे और उन्हां नूं जेल चों बाहर कढ़िया गया, उन्हां ते नशा तस्कर होण दा ते नशे तस्करां नूं कैमिकल वेचण दा सीधा इल्जाम सी और उन्हां नूं बाहर क्यों कढ़िया गया, पहली तां इह गल आ। और ये भी सरकार उवें ही चलदी है जिवें दूजियां सरकारां चलदियां सन, कोई ज्यादा फर्क नहीं है। जे इन्हां तों कंट्रोल भी हो गया नशा तां भी मैनूं दस देण, मैनूं ये दस देण कि इन्हां ने किन्ने नशा छुड़ाऊ केंद्र खोल लिया हुण तक, मैनूं ये दस देण कि उन्हां नशा छुड़ाऊ केंद्रां दे विच किन्ने डॉक्टर भर्ती कीते आ, किन्ने इन्हां नूं सपोर्टिव मेडिसिन दवाई मिल रही है, और असी किन्नी कु एनजीओज इन्हां ने लाईआं जिन्हां नूं एनजीओज नूं सपोर्ट कर रही है सरकार कि असी नशा छुड़ाउणा चाहुंदे आ ते तुसीं दम दे के इस साडे नाल हथ नाल हथ बटाओ। जिथे मैं समझदी हाँ कि नशा विदेशां दे विचों आउण दे पोर्ट राही आउण दे नाल नाल पंजाब दे घरां विच वी नशा बन लग गया, इसे करके जिन्ने बाजीगर होए जिन्ने झुग्गी झोंपड़ी होए जो छोटा काम धंधा करन वाले जो वड्डा काम धंधा करन वाले सब लोग नशा वेचदे आ ते नाल खाण लग पैंदे आ। जे मैं देखा इन बरीकी दे नाल सानू बहुत दुख हुंदा कि पंजाब तबाही वल नूं तर रहा, असी आप दे बच्चियां नूं विदेश भेज रहे हैं, स्टूडेंट सड़कां ते रुल रहे हैं। मेरे कोल बहुत सारी कनेडा दे कंप्लेंट्स आ कि मुंडा रहण नूं थां नहीं सीगा और ओह पेट्रोल पंप दे गैस स्टेशन ते कहिंदे आ गैस स्टेशन दे बाथरूम नूं यूज कर रहे सी घंटे लई नहाउण लई, और इन्ना असी बुरे हाल आ, साढ़े बच्चे आ जिहड़े विदेशां विच रुल रहे आ, असी इत्थे खत्म हो रहे हैं। मैनूं तां डर लग रहा कि इन्नी सारियां गल्लां दे विच किते पंजाबीयत दी होंद कौम, मैं धर्म नहीं कह रही, पंजाबी कौम खत्म हो जाएगी, जो भी इन्हां ने वादा किया उह पूरा करना चाहिए। ठीक है जी, विनोद भारती जी, जिहड़ी कांग्रेस है उह विरोधी धिर दे विच है, जिहड़ी आम आदमी पार्टी वल्लों हुण वादे किते जा रहे ने, दावे किते जा रहे ने, भगवंत मान उन्होंने एक बार फिर जिहड़ा 15 अगस्त दे लोकां नूं भरोसा दित्ता है कि इह चिट्टा खत्म होऊगा, कि विरोधी धिर इस गल तों संतुष्ट है? देखो दर्शक साहब, गल इह वी असी उस हर गल दा स्वागत करांगे जिहड़ी पंजाब दे हित विच है, पंजाब दी जवानी दे हित विच है, पंजाब दी रक्षा दे हित विच है। चाहे उन्होंने पहलों कहा सी कि असी 3 महीने च खत्म कर देंगे, जे उन्होंने हुण दोबारा फिर समां कहा तां असी उहदा स्वागत करदे हां, लेकिन इहदे नाल नाल जो पिछलियां घटनावां होईयां ने जे आपां उन्हां ते भी नजर मारीए तां जिद्दां बब्बी जी ने कहा भी असी कोई भी जिहड़ा शक्की बंदा है उन्हूं बख्शांगे नहीं, पहलों तां सरारी साहब नूं अजे तक बख्शिया होया, उन्हां दे कोई केस नहीं रजिस्टर्ड होया, और होर भी इन्हां दे कई बंदे है जिन्हां दे उपर लोगों ने मंग कीती कि उन्हां दे केस रजिस्टर्ड कीता जावे, नहीं कीते गए। चलो ये तां सरकार की अपनी इच्छा शक्ति ते डिपेंड करदा, लेकिन मैं दसना चाहना भी NDPS केसिस जिहड़े है उन्हां विच भी पंजाब तीजे नंबर ते है UP और MP तो बाद। UP च 10,432 केस रजिस्टर्ड किए, MP च 10,078, पंजाब च 9,972, जिन्हां चों 5,766 जिहड़े है वह इन्होंने अरैसट भी पाई है उन्हां दी। तां लेकिन जिहड़ी इहदी जिहड़ा रूट काज है, जे आपां इहनूं खत्म ही करना चाहुंदे हां तां जिद्दां कुछ पिंडां दे दलेर लोगों ने नशे दे खिलाफ अपनी लामबंदी की है, बल्कि जंग का ऐलान किया, नशा समतियां बनिया उन्हां दियां, उन्हां नूं पंजाब सानूं चाहिए कि उन्हां दी मदद करनी चाहिए है,
कई बारी तो यह भी सुनन च आया है कि भी जदों पुलिस नूं इंटीमेट किया जाता है कि फलानी जगह से नशा बिक रहा है तो पुलिस के पहुंचने तो पहला ही उतो नशा के सौदागर जड़े ने वो गैब हो जाते हैं। पिछे जे डीजीपी साहब ने आप लुधियाणा दे विच एक रेड मारी अपने स्टाफ नूं नाल लैके जदों उत्थे पहुंचे उत्थे कोई नहीं मिलिया ते अगले दिन अखबार च पढ़न नूं मिलिया कि लोग कहिंदे आ कि सानूं तां एक घंटा पहलों ही पता लग गया सी वी साडे इत्थे रेड पैणी है ते इस करके वो लोग गैब हो गए और डीजीपी साहब की जिहड़ी रेड सी वो विफल हो गई। सो इस करके इन्हां गल्लां वल बहुत जरूरी है जिहड़ा ध्यान देना। पंजाब दे विच बड़ी मतलब जिहड़ी चिंता वाली गल इह है कि 6,97,000 बच्चे नशे दे विच इनवॉल्व हो गए जिन्हां विच 18,100 तां कल्ली कोकीन वाला ही है। और ये जिहड़ियां चीज़ां ने ये जिहड़ी साडी पार्लियामेंटरी रिपोर्ट है संसदीय समिति की रिपोर्ट है उहदे विच है कि पंजाब कल्ले विच 66 लाख लोग नशे दे आदी हैं और हर लख मगर 33 बंदे नशे का व्यापार करते हैं। उहदे लई सरकार नूं जिवें हुण आपां लख मैं कही जावां कि जी आम आदमी पार्टी कमजोर है, आम आदमी पार्टी वाले कही जाण कांग्रेस कमजोर है, कांग्रेस कही जावे अकाली दल कमजोर है, लेकिन काम तां करन नाल ही होऊगा जिहड़ा लोकां नूं नजर आवे। हुण उहनां ने बब्बी जी ने दसी जी विनोद जी ठीक है थोड़े कोल फेर आउणे आ। सोल जी जिहड़े सुखबीर सिंह बादल उन्होंने हुण जिहड़ा प्रोग्राम लिखिया कि पंजाब बचाओ, उस पंजाब बचाओ दे विच नशे तो नौजवानों नूं बचाउण दे वास्ते अकाली दल दे की यतन ने कि कल्ली पार्टी बचाउण वास्ते है कि पंजाब नूं जिहड़ा बचाउण दा मकसद इह भी हैगा। दर्शक जी सब तो पहला तो मैं कहना चाहूंगी कि जिहड़ा एक नशा है वह एक समाजिक बुराई है और उस समाजिक बुराई नू जो है मतलब असि बड़े आपां कह सकते हैं कि असि बदकिस्मत हाँ कि साडे जिहड़े सियासतदान ने वो इस नू एजेंडा बना के इस्तेमाल कर रहे ने, एजेंडा बनाया गया है इस नू। और दूसरी गल जिहड़ी सी हुणे गल कर रहे सी मेरे वीर गल कर रहे सी आम आदमी पार्टी तो इन्होंने गल कीती कि भी साडे सीएम साहब 10 किल्यां तो अज मुख्यमंत्री बने ने। मैं इन्हों पुछना चाहवागी कि 15 महीनों उन्होंने दस दू जी कि उत्थे 10 किले ही रह गए कि करोड़ों च बदल गए ने। देखो इतने आंकड़े गनोन नाल कुछ नहीं होना, यह तुहाडे चैनल राही भी लोग इस गल की पुष्टि करनगे कि पंजाब विच 10 गुणा नशा वध गया है जिथे इन्होंने सरकार बनाने लई इन्हां दे सुप्रीमो ने भी आके ऐलान किया सी कि जे कोई मुख्यमंत्री की नीयत होवे ते पंजाब 2 महीनों दे विच नशा मुक्त हो सकदा। ते अज पंजाब दे हालात बन गए है कि पंजाब दे विच अगे कदी किसी धी भैण की कदी कोई वीडियो वायरल नहीं सी हुई, हुण लगातार साडियां धीआं भैणां दीआं वीडियोज आ रहीआं ने जो कि नशे विच तुत्त रहिंदीआं। मैं श्री अमृतसर साहिब तों आ, मैनूं पता इत्थे नशा किन्ना। इन्हां नूं इह गल कही जावे कि 15 अगस्त दे दिन जिहड़ा तुसीं ऐलान कर दित्ता कि अगली 15 अगस्त तक असीं पंजाब नूं नशा मुक्त कर देंगे, कि पंजाब नूं अगली 15 अगस्त तक तुसीं पूरा खत्म कर दोगे? ਤੁਸੀਂ ਤਾਂ 2 ਮਹੀਨਿਆਂ ਦੀ ਗੱਲ ਕੀਤੀ ਸੀ। ਸਾਡੇ ਤਾਂ 14-14 ਸਾਲ ਦੇ ਜਵਾਕ ਵੀ ਨਸ਼ਿਆਂ ਤੇ ਲੱਗ ਗਏ ਨੇ। ਸਕੂਲਾਂ ਦੇ ਵਿੱਚ ਜਾ ਕੇ ਵੇਖੋ ਸਕੂਲਾਂ 'ਚ ਨਸ਼ਾ ਪਹੁੰਚ ਗਿਆ ਹੈ। ਪਿੱਛੇ ਗਵਰਨਰ ਸਾਹਿਬ ਨੇ ਜੋ ਸਰਵੇ ਕੀਤਾ ਉਹਨਾਂ ਦਾ ਕੀਤਾ ਹੋਇਆ ਸਰਵੇ ਬਿਲਕੁਲ ਠੀਕ ਸੀ ਕਿ ਸਕੂਲਾਂ ਤੀਕਰ ਨਸ਼ੇ ਪਹੁੰਚੇ ਨੇ। ਮੈਂ ਖੁਦ ਇਸ ਗੱਲ ਦੀ ਗਵਾਹ ਹਾਂ। ਮੈਂ ਬਾਦਲ ਸਾਹਿਬ ਜਿਹੜੇ ਇੱਥੇ ਬੈਠੇ ਮੇਰੇ ਆਮ ਆਦਮੀ ਪਾਰਟੀ ਤੋਂ ਮੇਰੇ ਵੀਰ, ਮੈਂ ਇਹਨਾਂ ਕੋਲੇ ਪੁੱਛਣਾ ਚਾਹੁੰਦੀ ਹਾਂ ਕਿ ਜਿਹੜੀ ਤੁਸੀਂ ਗੱਲ ਕੀਤੀ ਸੀ ਹੁਣੇ ਸਪੋਰਟਸ ਬਾਰੇ, ਮੈਂ ਇਸ ਤੋਂ ਪਹਿਲੇ ਵੀ ਗੱਲ ਕਰ ਚੁੱਕੀ ਹਾਂ ਕਿ ਤੁਸੀਂ ਯੁਵਾ ਵਰਗ ਨੂੰ ਸਪੋਰਟਸ ਨਾਲ ਜੋੜਨ ਦੀ ਗੱਲ ਕੀਤੀ ਹੈ, ਤੇ ਵੀਰ ਜੀ ਫੋਰ ਯੋਰ ਕਾਈਂਡ ਇਨਫੋਰਮੇਸ਼ਨ ਕਿ ਜਿਹੜਾ ਪੈਰਾ ਕਰਾਟੇ ਦਾ ਜਿਹਨੇ 10 ਵਾਰੀ ਗੋਲਡ ਮੈਡਲ ਜਿੱਤਿਆ ਤਰੁਣ ਸ਼ਰਮਾ, ਉਸਦੇ ਲਈ ਮੈਂ ਬੋਲੀ ਹਾਂ, ਮੈਂ ਸਟੈਂਡ ਕੀਤਾ, ਪਰ ਤੁਹਾਡੀ ਸਰਕਾਰ ਨੇ ਉਸ ਨੂੰ ਸਨਮਾਨਿਤ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ ਕੰਨੇ ਤੋਂ। ਤੁਹਾਡੀ ਸਰਕਾਰ ਦੇ ਵਿੱਚ ਉਹਦਾ MLA ਤੁਹਾਡਾ ਆ ਕੇ ਉਹਨੂੰ ਬੱਸ ਦੇ ਉੱਤੇ ਆ ਰਿਹਾ ਲੜਕਾ, ਤੁਸੀਂ ਦੱਸੋ
ਕਿੱਦਾਂ ਤੁਸੀਂ ਸਪੋਰਟਸ ਨਾਲ ਜੋੜ ਲੋ ਤੁਸੀਂ ਸਾਡੇ ਯੁਵਾ ਜਿਹੜਾ ਵਰਗ ਉਹਦਾ ਬੇੜਾ ਗਰਕ ਕਰਨ ਤੇ ਲੱਗੇ ਹੋ ਅੱਜ ਉਹ ਇੰਨਾ ਡੀਮੋਟੀਵੇਟ ਹੋਇਆ ਉਹ ਕਹਿੰਦਾ ਮੈਂ ਖੁਦ ਦਾ ਆਤਮਦਾਹ ਕਰ ਦਾਂਗਾ ਤੁਸੀਂ ਗੱਲਾਂ ਬਹੁਤ ਕਰਦੇ ਹੋ ਅਜੀਤ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਦਿੰਦੇ ਹੋ ਖਿਡਾਰੀਆਂ ਦੇ ਲਈ ਲੇਕਿਨ ਇੰਪਲੀਮੈਂਟ ਇਜ਼ ਨਥਿੰਗ ਜ਼ੀਰੋ ਤੁਹਾਡੇ MLA ਦੀ ਤੁਸੀਂ ਗੱਲ ਕਰ ਰਹੇ ਹੋ ਜੀ ਅਸੀਂ ਤਾਂ ਬੜੇ ਜ਼ੀਰੋ ਕਰਪਸ਼ਨ ਬੰਦੇ ਤੁਹਾਡੇ ਤਾਂ ਕਿੰਨੇ ਆ ਜੀ ਸਿੰਗਲਾ ਸਾਹਿਬ ਉਹਨਾਂ ਦੇ ਗਵਾਹ ਤੇ CM ਸਾਹਿਬ ਸੀ ਕਿੱਥੇ ਗਈ ਉਹਨਾਂ ਦੀ ਆਡੀਓ ਕਿੱਥੇ ਨੇ ਸਿੰਗਲਾ ਸਾਹਿਬ ਠੀਕ ਹੈ ਸਾਹਿਬ ਜੀ ਫਿਰ ਤੁਹਾਡੇ ਕੋਲ ਵਾਪਸ ਆਉਂਦੇ ਆ ਇਸ ਸਮੇਂ ਜਿਹੜਾ ਅਕਾਲੀ ਦਲ ਨੇ ਕਾਫੀ ਜ਼ਿਆਦਾ ਜਿਹੜੇ ਦੋਸ਼ ਲਾਏ ਨੇ ਆਮ ਆਦਮੀ ਪਾਰਟੀ ਦੇ ਉੱਤੇ ਤੇ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਕਿਹਾ ਕਿ ਇਹ ਨਸ਼ੇ ਸਰਕਾਰ ਰੋਕ ਨਹੀਂ ਸਕਦੀ ਹੈਗੀ ਇਸ ਸੰਬੰਧ ਵਿੱਚ ਅਸੀਂ ਬੱਬੀ ਬਾਦਲ ਨੂੰ ਫਿਰ ਚਾਹਵਾਂਗੇ ਲੈਂਦੇ ਹਾਂ ਇੱਕ ਬ੍ਰੇਕ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ ਬੱਬੀ ਬਾਦਲ ਜੀ ਜੇ ਇਸ ਸਮੇਂ ਜਦੋਂ ਬੁਲਾਰੇ ਹੁਣ ਬੋਲ ਰਹੇ ਨੇ ਉਹਦੇ ਵਿੱਚ ਕੁਛ ਨੇ ਤੁਹਾਡੇ ਜਿਹੜੇ ਮੁੱਖ ਮੰਤਰੀ ਉਹਨਾਂ ਨੇ ਐਲਾਨ ਕੀਤਾ ਉਹਨਾਂ ਦਾ ਸਵਾਗਤ ਵੀ ਕੀਤਾ ਪਰ ਅਕਾਲੀ ਦਲ ਇਹ ਗੱਲ ਮੰਨਣ ਵਾਸਤੇ ਤਿਆਰ ਨਹੀਂ ਹੈ ਕਿ ਮੁੱਖ ਮੰਤਰੀ ਵੱਲੋਂ ਜੋ ਐਲਾਨ ਕੀਤੇ ਗਏ ਨੇ ਉਹ ਪੂਰੇ ਹੋਣਗੇ ਜਾਂ ਸਿਰੇ ਚੜ੍ਹ ਸਕਣਗੇ ਕਿਉਂਕਿ ਹਾਲਾਤ ਕਾਫੀ ਮਾੜੇ ਨੇ ਨਸ਼ੇ ਦੇ ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਬੀਬੀ ਰਾਮੂ ਵਾਲੀਆ ਜੀ ਦਾ ਜਵਾਬ ਦੇ ਦਿਆਂ ਇਹ ਕਹਿੰਦੇ ਸੀ ਕਿ ਬੱਬੀ ਬਾਦਲ ਅਕਾਲੀ ਸਰਕਾਰ ਵਿੱਚ ਅਕਾਲੀ ਦਲ ਵਿੱਚ ਰਹੇ ਹੈ ਤੇ ਮੈਂ ਕਹਿੰਦਾ ਵੀ ਭੈਣ ਜੀ ਗੱਲ ਕਿਰਪਾ ਕਰਕੇ ਤੁਸੀਂ ਨਾ ਕਰੋ ਮਤਲਬ ਕੋਈ ਹੋਰ ਕਹਿ ਦਿੰਦਾ ਨਾ ਬੁਲਾਰਾ ਤਾਂ ਮੈਂ ਮੰਨ ਕੇ ਸਿਰ ਝੁਕਾ ਲੈਂਦਾ ਪਰ ਤੁਹਾਡੀ ਕਹਿਣੀ ਨਹੀਂ ਬਣਦੀ ਔਰ ਚਲੋ ਛੱਡੋ ਆਪਾਂ ਇਹ ਗੱਲ ਨਹੀਂ ਕਰਦੇ ਦੂਸਰੀ ਬੇਨਤੀ ਇਹ ਮੈਂ ਕਰੂੰਗਾ ਕਿ ਮੇਰੀ ਭੈਣ ਜਿਹੜੇ ਅਕਾਲੀ ਦਲ ਵਾਲਿਆਂ ਨੇ ਕਿਹਾ ਕਿ ਤੁਸੀਂ ਕਿਸੇ ਪਲੇਅਰ ਦਾ ਆਪਾਂ ਉਹ ਕੋਈ ਬੱਸ ਤੇ ਆਏ ਆ ਉਹਨਾਂ ਦਾ ਸਨਮਾਨ ਨਹੀਂ ਕਰਨਾ ਠੀਕ ਸਮਝਿਆ ਤਾਂ ਮੈਂ ਇਹਨਾਂ ਨੂੰ ਕਹੂੰਗਾ ਕਿ ਜ਼ਰੂਰ ਤੁਸੀਂ ਡਿਟੇਲ ਦਿਓ ਡਿਬੇਟ ਤੋਂ ਬਾਅਦ ਔਰ ਉਹਨਾਂ ਦਾ ਪ੍ਰੋਪਰ ਸਨਮਾਨ ਵੀ ਕਰਾਂਗੇ ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਖੇਡਾਂ ਵਤਨ ਪੰਜਾਬ ਦੀਆਂ ਦੁਬਾਰਾ ਤੋਂ ਪੋਰਟਲ ਖੁੱਲ੍ਹ ਕੇ ਰਜਿਸਟ੍ਰੇਸ਼ਨਾਂ ਸ਼ੁਰੂ ਹੋ ਗਈਆਂ ਨੇ ਔਰ ਬਹੁਤ ਵੱਡੀ ਪੱਧਰ ਤੇ ਖੇਡਾਂ ਨੂੰ ਅਸੀਂ ਉਤਸ਼ਾਹਿਤ ਕਰ ਰਹੇ ਹਾਂ ਨੰਬਰ 2 ਬੀਬੀ ਜੀ ਕਹਿੰਦੇ ਕਹਿੰਦੇ ਤੁਸੀਂ ਅਜੀਤ ਵਿੱਚ ਵੱਡੇ ਵੱਡੇ ਇਸ਼ਤਿਹਾਰ ਲਵਾਉਂਦੇ ਹੋ ਉਹ ਬੀਬੀ ਜੀ ਤੁਹਾਡੀ ਪਾਰਟੀ ਕਹਿੰਦੀ ਹੈ ਅਜੀਤ 'ਚ ਤੁਸੀਂ ਲਵਾਉਂਦੇ ਨਹੀਂ ਅਸੀਂ ਅਜੀਤ ਤਾਂ ਇਸ਼ਤਿਹਾਰ ਨਹੀਂ ਲਵਾਉਂਦੇ ਤੇ ਇਹੀ ਰੌਲਾ ਤੁਸੀਂ ਜਵਾਬ ਲੈ ਲਿਓ ਵੀ ਜੀ ਅੱਜ ਤੁਸੀਂ ਕੋਈ ਨਹੀਂ ਲੈ ਲਾਂਗੇ ਜੀ ਲੈ ਲਾਂਗੇ ਇਸ਼ਤਿਹਾਰ ਮੈਂ ਬੇਨਤੀ ਇਹ ਕਰਦਾ ਕਿ ਦੇਖੋ ਕਿਸੇ ਗੱਲ ਨੂੰ ਬੁਰਾ ਭਲਾ ਕਹਿਣ ਲਈ ਮਾੜਾ ਕਹਿਣ ਲਈ ਤੁਸੀਂ ਪਿੱਛੋਂ ਜੇ ਪਾਰਟੀ ਵੀ ਕਹਿੰਦੀ ਹੈ ਵੀ ਤੁਸੀਂ ਠੋਕ ਕੇ ਕ੍ਰਿਟੀਸਾਈਜ਼ ਕਰਨਾ ਕਿਰਪਾ ਕਰਕੇ ਆਪਾਂ ਪੰਜਾਬ ਹਿਤੈਸ਼ੀ ਬੈਠੇ ਹਾਂ ਮੈਂ ਇਹ ਜ਼ਰੂਰ ਕਹੂੰਗਾ ਕਿ ਨਸ਼ੇ ਤੇ ਸਿਹਤ ਤੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ ਨਸ਼ੇ ਇੱਕ ਇਹੋ ਜਿਹੀ ਅਲਾਮਤ ਹੈ ਜਿਹਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ ਹਜ਼ਾਰਾਂ ਲੱਖਾਂ ਨੌਜਵਾਨ ਮਾਪਿਆਂ ਨੇ ਇਸ ਕਰਕੇ ਕਰਜ਼ਾ ਚੁੱਕ ਕੇ ਬਾਹਰ ਭੇਜਤੇ ਕਿ ਜੇ ਇੱਥੇ ਰਹਿ ਗਿਆ ਕਿਤੇ ਨਸ਼ੇ 'ਚ ਨਾ ਪੈ ਜੇ ਸਾਡੇ ਮੁੱਖ ਮੰਤਰੀ ਜੀ ਤਾਂ ਸ਼ੁਰੂ ਤੋਂ ਕਹਿੰਦੇ ਇਹ ਆ ਰਹੇ ਹੈ ਕਿ ਅਸੀਂ ਪੰਜਾਬ ਨੂੰ ਇਹੋ ਜਿਹਾ ਬਣਾਉਣਾ ਕਿ ਸਾਡੇ ਨੌਜਵਾਨ ਬਾਹਰੋਂ ਵਾਪਸ ਆ ਜਾਣ ਦਰਸ਼ਕ ਜੀ ਮੈਂ ਡਿਟੇਲਾਂ ਤੁਹਾਨੂੰ ਦਿੱਤੀਆਂ ਨੇ ਕਿ ਕਿਹੜੇ ਕਿਹੜੇ ਪਾਸੇ ਜਿਵੇਂ ਹੁਣ ਕਾਂਗਰਸ ਦੇ ਸਪੋਕਸਮੈਨ ਵੀ ਕੁਛ ਅੰਕੜੇ ਦੇ ਰਹੇ ਸੀ ਲੇਕਿਨ ਉਹਨਾਂ ਦੇ ਅੰਕੜਿਆਂ ਵਿੱਚ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਅਸੀਂ 18,079 ਸਮਗਲਰ ਅੰਦਰ ਕੀਤੇ ਆ ਇਹ ਕੋਈ 4-5 ਹਜ਼ਾਰ ਅਰੈਸਟ ਕਹਿ ਰਹੇ ਸੀ ਇਹ ਅੱਜ ਦਾ ਅੰਕੜਾ 18,079 ਹੈ ਸੋ ਜੇ ਤੁਹਾਡੇ ਵਿੱਚ ਕਾਰਵਾਈ ਕਰਨ ਦੀ ਵਿੱਲ ਹੋਵੇ ਬੀਬੀ ਜੀ ਨੇ ਕਿਹਾ ਵੀ ਕਿੰਨੇ ਤੁਸੀਂ ਨਸ਼ਾ ਛਡਾਊ ਕੇਂਦਰ ਅਸੀਂ ਓਟ ਕਲੀਨਿਕ ਕਹਿੰਦੇ ਹਾਂ ਉਹਨਾਂ ਨੂੰ ਜਿੱਥੇ ਨਸ਼ੇ ਤੋਂ ਛੱਡਣ ਵਾਸਤੇ ਆਪਾਂ ਫ੍ਰੀ ਦਵਾਈ ਦਿੰਦੇ ਹਾਂ ਉਹ ਲਗਭਗ ਡਬਲ ਹੋ ਚੁੱਕੇ ਨੇ ਔਰ ਉੱਥੇ ਲੱਖਾਂ ਨੌਜਵਾਨ ਟਰੀਟਮੈਂਟ ਲੈ ਚੁੱਕੇ ਨੇ ਪਹਿਲਾਂ ਇੱਕ ਕਾਨੂੰਨ ਬਣਾਤਾ ਸੀ ਇਹਨਾਂ ਨੇ ਕਿ ਉੱਥੇ ਜਿਹੜੀਆਂ ਦਵਾਈਆਂ ਵੀ ਫਰਜ਼ੀ ਜਦੋਂ ਬਲਬੀਰ ਸਿੱਧੂ ਜੀ ਸਿਹਤ ਮੰਤਰੀ ਸੀ ਤਾਂ ਦਵਾਈਆਂ ਵੀ ਫਰਜ਼ੀ ਲੈ ਲਈਆਂ ਸੀ ਇਹਨਾਂ ਨੇ ਵਿਊਪਨ ਦਾ ਬੜਾ ਵੱਡਾ ਸਕੈਂਡਲ ਹੈ ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਓਟ ਕਲੀਨਿਕ ਤੋਂ ਆ ਕੇ ਵੀ ਨੌਜਵਾਨ ਦੁਬਾਰਾ ਨਸ਼ਿਆਂ 'ਚ ਪੈ ਜਾਂਦੇ ਆ ਕਈ ਵਾਰ ਇਹ ਹੋ ਜਾਂਦਾ ਹੈ ਦਰਸ਼ਕ ਜੀ ਕਿ ਬੰਦਾ ਇੱਕ ਵਾਰ ਛੱਡ ਕੇ ਵੀ ਦੁਬਾਰਾ ਰੀਲੈਪਸ ਕਰ ਜਾਂਦਾ ਮੈਂ ਇਸੇ ਕਰਕੇ ਕਹਿੰਦਾ ਕਿ ਪੰਜਾਬ ਪੁਲਿਸ ਲਿੰਕੇਜ ਲੱਭਦੀ ਹੈ ਲਿੰਕੇਜ ਦਾ ਮਤਲਬ ਹੈ ਜਦੋਂ ਆਪਾਂ ਕਿਸੇ ਬੰਦੇ ਨੂੰ ਫੜਦੇ ਹਾਂ ਆਪਾਂ ਉਹਨੂੰ ਪੁੱਛਦੇ ਹਾਂ ਵੀ ਤੈਨੂੰ ਨਸ਼ਾ ਕਿਹਨੇ ਦਿੱਤਾ ਫਿਰ ਉਸ ਬੰਦੇ ਤੋਂ ਪਿੱਛੇ ਜਦੋਂ ਆਪਾਂ ਲਿੰਕ ਬਣਾਉਂਦੇ ਹਾਂ ਤਾਂ ਜਿਹੜਾ ਸਭ ਤੋਂ ਵੱਡੀ ਮੱਛੀ ਹੈ ਉਹਨੂੰ ਫੜਨ ਵਿੱਚ ਕਾਮਯਾਬੀ ਮਿਲਦੀ ਹੈ ਸੋ ਅਸੀਂ ਬੜੇ ਸੁਹਿਰਦ ਹੈ
नशे दे मामले च साडी सरकार बड़ी सुहिरद है ते मैं ये कहना चाहुंदा कि तुसी 3 महीने बाद ये डिबेट दोबारा भी रख लियो और आपां पता भी लग जूगा कि किन्ना बदलाव और किन्नी ज्यादा भावें कार्रवाई असी कर रहे हैं लेकिन जिहड़ा नशे दा लक टुटना है सारे पंजाब दे सामने असी दसांगे कि अगले उन्होंने 26 जनवरी भी कहता मुख्यमंत्री जी ने अज तक साल का टाइम भी नहीं मंगया असि कोई इनू किसी इलेक्शन नाल जोड़ के नहीं कह रहे असि ईमानदारी नाल कह रहे थोड़ा ये चीजा भाग चल रहा है रामू वालिया जी बबीवाल ने जिहड़े हैगे अपनी पार्टी वालों जां अपनी सरकार वालों जो कुछ कीता जाणा उस बारे कह दिता है ते इस दे नाल नाल ओह कहिंदे वी सानूं सहयोग दो भारतीय जनता पार्टी जिहदी कि केंद्र दे विच सरकार है ओह किन्ना क सहयोग देण वास्ते तैयार है। देखो वीर जी मैं पहला भी कहा सी कि असी सहयोग दे लई पूरा तैयार हाँ और जदों जदों पंजाब केंद्र तो कुछ मंगदा उहनूं तुरंत सप्लाई किया जाता चाहे वह पैसे होण चाहे वह मदद हो किसी तरह की भी ऐसी कोई गल नहीं। ये तो एक असी बब्बी बादल ने हमने कहा कि सियासत ना कर नशे से सियासत ना कर सियासत ही कर रहे आप ये शराब नू भी नशा नहीं समझ रहे शराब दे ठेके खोले वध और पाउचेस करती वन बाय वन गेट वन फ्री पाउचेस दे विच सप्लाई कर रहे हैं और ये सब सियासत यही खुद ही करते हैं और जिन्ने इन्होंने अंकड़े दिते आ के 1869 किन्ने औरतां वास्ते भी खोलते है वुमेन फ्रेंडली हाँ जो असि शराब नू नशा नहीं समझते मैं एक गल समझावा आदमी पार्टी नू के नशा एक स्टूडेंट चौड़ चौड़ च शुरू करदा के चार बंदे जिन्होंने जूस की बोतल पीनी आ उन्होंने हाथ च तुसी टैट्रा पैक फड़ा दोगे 30 रुपए का भी नशा कर लो ते ओ नशा करनगे ते मुड़ के चिट्टे तक क्यों नहीं पहुंचेंगे पहुंचेंगे ये एक चौड़ चौड़ च बंदा आपकी हैबिट बनाता बड़े भयानक नतीजे निकलते हैं। पर जेडे इन्होंने अंकड़े सीगे मैं उन्होंने पूछना चाहनी हाँ कि वह नशा सप्लायर नहीं है ये सरकार झूठ बोल रही है वह नशा खुद करने वाले लोग आ जो और एक गल हो मैं पूछदी हाँ कि कहते असं नशा छिड़ाऊ केंद्र खोले आ मैनू दस दिन कि किन्ने डबल हो गए क्वांटिटी च दस दिन एक थोड़े कल के परसों 15 अगस्त नू मुख्यमंत्री जी ने एक बयान दिता के जेड़ियां दूजियां पार्टियां और साढ़े दे जैलसी करके किरली वांगू तड़फ रही हैं मैं इन्हां नू दस दवां कि किरली वांगू पंजाब तड़फ रहा पंजाब दियां मावां तड़फ रही हैं नशे दे विच जो बच्चे मर जांदे आ ਉਹਨਾਂ ਦਾ ਧਿਆਨ ਪਾਓ ਸਿਆਸਤ ਨਾ ਕਰੋ ਡਾਇਲੋਗ ਨਾ ਬੋਲੋ ਪ੍ਰੋਪਰ ਕੰਮ ਕਰੋ ਠੀਕ ਹੈ ਠੀਕ ਹੈ ਮੈਡਮ ਹੁਣ ਆਪਾਂ ਕਾਂਗਰਸ ਕੋਲ ਜਾਈਏ ਤੁਹਾਡੇ ਕੋਲ ਫੇਰ ਆ ਜਾਂਦੇ ਹਾਂ ਇੱਕ ਮਿੰਟ ਭਾਰਤੀ ਜੀ ਜਿਹੜੀ ਇਸ ਸਮੇਂ ਜਿਹੜੀ ਕਾਂਗਰਸ ਸਰਕਾਰ ਜਿਹੜੀ ਕਾਂਗਰਸ ਪਾਰਟੀ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਸਹਿਯੋਗ ਕਰਨ ਵਾਸਤੇ ਤਿਆਰ ਹੈ ਕਿਉਂਕਿ ਤੁਹਾਡਾ ਕੇਂਦਰ ਦੇ ਵਿੱਚ ਵੀ ਜਾਂ ਆਪਾਂ ਜਿਹੜਾ ਹੈ ਇੰਡੀਆ ਨਾਮ ਦਾ ਗਠਜੋੜ ਚੱਲ ਪਿਆ ਹੈ ਤੇ ਪੰਜਾਬ ਦੇ ਖਾਸ ਤੌਰ ਤੇ ਅਸੀਂ ਜੇਕਰ ਸਿਆਸਤ ਨਾ ਕਰੀਏ ਤਾਂ ਇਸ ਗੱਲ ਦੀ ਬਹੁਤ ਲੋੜ ਹੈ ਕਿ ਰਲ ਕੇ ਚੱਲਣ ਪਾਰਟੀਆਂ ਇਸ ਨਸ਼ੇ ਦੇ ਖਿਲਾਫ ਤੁਸੀਂ ਪਹਿਲਾਂ ਵੀ ਕਿਹਾ ਅਸੀਂ ਸਹਿਯੋਗ ਕਰਨ ਵਾਸਤੇ ਤਿਆਰ ਹਾਂ ਅਸੀਂ ਸਵਾਗਤ ਕਰਦੇ ਹਾਂ ਤੇ ਹੋਰ ਕੀ ਕੁਛ ਕਦਮ ਚੱਕੇ ਜਾਣੇ ਚਾਹੀਦੇ ਹੈ ਜਿਹਦੇ ਨਾਲ ਕਿ ਇਹ ਨਸ਼ਾ ਰੋਕਿਆ ਜਾ ਸਕੇ। ਦੇਖੋ ਇਹ ਜੋ ਵੀ ਕਦਮ ਚੱਕੇ ਜਾਣ ਉਹ ਰਿਜ਼ਲਟ ਓਰੀਐਂਟਡ ਸਟੈਪਸ ਹੋਣੇ ਚਾਹੀਦੇ ਆ सिर्फ सियासी गल्लां ते सियासी बयान ना होण। हुणे ही बब्बी बादल जी ने कहा सी वी असी ड्रग एडिक्शन जिहड़े है ओह सेंटर उहनां वास्ते खोल रहे हां ड्रग एडिक्ट्स वास्ते तां कि उहनां दा नशा छुड़ाया जावे। 2,62,000 गवर्नमेंट सेंटर सीगे और 6,12,000 प्राइवेट सेंटर सीगे उहदे च सक्सैसफुल रेट जिहड़ा है उस गवर्नमेंट सेंटर दा 1.5% है और प्राइवेट सेंटर्स दा 0.4% है। इस गल नू सीरियसली लैण दी जरूरत है और जेडे प्राइवेट सेंटर्स हैं दे आर मेकिंग मनी दे आर डूइंग नथिंग वो कुछ नहीं कर रहे इसलिए जेड़ा सरकार नू अपने सेंटर बनाने चाहिए है स्टाफ बनाना चाहिए है
ਤਾਂ ਕਿ ਨੌਜਵਾਨੀ ਜਿਹੜੀ ਆ ਉਹ ਬਚਾਈ ਜਾ ਸਕੇ ਪੰਜਾਬ ਦੀ ਔਰ ਰਿਜ਼ਲਟ ਓਰੀਐਂਟਡ ਸੈਂਟਰਸ ਹੋਣ। ਪੰਜਾਬ ਇਸ ਵਕਤ ਸੈਕੰਡ ਹੈ ਓਪੀਡ ਔਰ ਕੈਨਬਿਸ ਵਰਗੇ ਨਸ਼ਿਆਂ ਦੇ ਵਿੱਚ, ਤੇ ਇਹਦੇ ਲਈ ਜਿਹੜੇ ਜਿਹੜੇ ਇਹਨਾਂ ਨੇ ਗੱਲ ਕੀਤੀ ਸੀ ਕਿ ਮੈਂ ਉਹ ਜਿਹੜੇ ਫਿਗਰ ਦਿੱਤੀਆਂ ਉਹ NCERB ਦੀਆਂ ਰਿਪੋਰਟ ਸੀਗੀਆਂ, ਜਿਹੜੀਆਂ ਫਿਗਰਸ ਮੈਂ ਇੱਥੇ ਛਾਇਆ ਕੀਤੀਆਂ। ਉਸ ਤੋਂ ਬਾਅਦ ਜਿਹੜੀ ਸੰਸਦੀ ਸਮਿਤੀ ਦੀ ਰਿਪੋਰਟ ਆਈ ਉਹਦੇ ਚ ਉਹਨਾਂ ਨੇ ਬੜੀ ਅਲਾਰਮਿੰਗ ਨੰਬਰਿੰਗ ਨੰਬਰ ਆਫ ਡਰੱਗ ਐਡਿਕਟਸ ਦਿੱਤੇ। ਉਹਨਾਂ ਨੇ ਕਿਹਾ ਜੀ 66 ਲੱਖ ਲੋਕ ਪੰਜਾਬ ਚ ਨਸ਼ੇ ਦੇ ਆਦੀ ਹੈ ਔਰ ਸੈਂਟਰ ਵੀ ਜਿਹੜੀ ਉਹ ਰਿਪੋਰਟ ਹੈ ਪਾਰਲੀਮੈਂਟਰੀ ਰਿਪੋਰਟ ਹੈ ਜਿਹੜੀ ਉਹ ਉਹਨਾਂ ਨੇ ਇਸ ਗੱਲ ਲਈ ਬੜੀ ਚਿੰਤਾ ਦਾ ਇਜ਼ਹਾਰ ਕੀਤਾ ਕਿ 3 ਲੱਖ ਆਬਾਦੀ ਵਾਲਾ ਛੋਟਾ ਜੀ ਸਟੇਟ ਤੇ ਯੂਪੀ ਔਰ ਮਹਾਰਾਸ਼ਟਰ ਤੋਂ ਬਾਅਦ 3ਜੇ ਨੰਬਰ ਤੇ ਆਈ ਹੈ ਔਰ ਇਸ ਲਈ ਜੀ ਗੱਲ ਇਹ ਹੈ ਕਿ ਬੱਬੀ ਬਾਦਲ ਸਾਹਿਬ ਇਸ ਗੱਲ ਨੂੰ ਨੋਟ ਕਰ ਲਓ, ਇਹ ਗੱਲ ਹਕੀਕਤ ਹੈ ਕਿ ਜਿਹੜੇ ਵੋਟ ਕੇਂਦਰ ਖੋਲੇ ਜਾ ਰਹੇ ਨੇ ਉਹਦੀ ਜਿਹੜੀ ਸਫਲਤਾ ਹੈ ਬਹੁਤ ਘੱਟ ਹੈ, 1.5% ਦੇ ਕਰੀਬ ਹੈ, ਤੇ ਇਸ ਗੱਲ ਕਰਕੇ ਉਹਦੇ ਵੱਲ ਜਿਹੜਾ ਸਰਕਾਰ ਨੂੰ ਵੱਧ ਧਿਆਨ ਦੇਣਾ ਚਾਹੀਦਾ। ਬੀਬੀ ਸੋਹਲ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਗੱਲ ਕਹੀ ਕਿ ਸਰਕਾਰ ਜਿਹੜੀ ਹੈਗੀ ਆ ਵੱਡੇ ਵੱਡੇ ਇਸ਼ਤਿਹਾਰ ਦੇ ਰਹੀ ਆ ਪਰ ਖੇਡਾਂ ਵਿੱਚ ਕੁਛ ਨਹੀਂ ਹੋ ਰਿਹਾ ਹੈਗਾ, ਉਹਦਾ ਸਪਸ਼ਟੀਕਰਨ ਦਿਓ ਜਰਾ ਜੀ। ਦਰਸ਼ਕ ਜੀ, ਹੁਣੇ ਮੇਰੇ ਵੀਰ ਨੇ ਕਿਹਾ ਕਿ ਉਸਦੀ ਡਿਟੇਲ ਦੇ ਦੋ ਤਰੁਣ ਸ਼ਰਮਾ ਦੇ, ਪਰ ਮੈਂ ਤਾਂ ਸਮਝਾਂਗੀ ਕਿ ਬੜੇ ਅਫਸੋਸ ਦੀ ਗੱਲ ਆ ਕਿ ਮੇਰੇ ਭਰਾ ਨੂੰ ਵੀ ਨਹੀਂ ਪਤਾ ਕਿ 10 ਵਾਰੀ ਗੋਲਡ ਮੈਡਲ ਜਿੱਤ ਕੇ ਪੈਰਾ ਕਰਾਟੇ ਦਾ ਜਿਹੜਾ ਚੈਂਪੀਅਨ ਹੋਵੇ ਬੱਚਾ ਉਹ ਸਾਡੇ ਇੱਧਰ ਆਇਆ ਹੋਵੇ ਤਾਂ ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈ। ਇਹਨਾਂ ਦੀ ਇਨਫੋਰਮੇਸ਼ਨ ਲਈ ਦੱਸ ਦਵਾਂ ਕਿ ਤੁਸੀਂ ਆਪਦੇ ਸਪੋਰਟਸ ਮੰਤਰੀ ਮੀਤ ਹੇਅਰ ਨਾਲ ਗੱਲ ਕਰਿਓ, ਮੀਤ ਹੇਅਰ ਜੀ ਨੂੰ ਪੂਰੀ ਨੌਲੇਜ ਹੈ ਇਸ ਕੇਸ ਬਾਰੇ ਔਰ ਈਵਨ ਕਿ ਰਿਵਰਟ ਬੈਕ ਕੀ ਆ ਰਿਹਾ ਉਸ ਬੱਚੇ ਨੂੰ, ਉਸ ਖਿਡਾਰੀ ਨੂੰ, ਕਿ ਤੁਹਾਨੂੰ ਤਰਸ ਦੇ ਆਧਾਰ ਤੇ ਕੋਈ ਨੌਕਰੀ ਨਹੀਂ ਮਿਲ ਸਕਦੀ। ਕਿ ਬਾਈ ਮੈਂ ਪੁੱਛਣਾ ਚਾਹੁੰਦੀ ਤਰਸ ਦੇ ਆਧਾਰ ਤੇ ਕਿਉਂ, ਉਸਦਾ ਹੱਕ ਬਣਦਾ, ਉਸਨੇ ਪੰਜਾਬ ਦੇ ਲਈ 10 ਵਾਰੀ ਗੋਲਡ ਮੈਡਲ ਜਿੱਤ ਕੇ ਲਿਆ ਹੈ, ਉਸ ਬੱਚੇ ਦੇ ਘਰ ਦੀ ਸਿਚੁਏਸ਼ਨ ਇਦਾਂ ਹੈ ਕਿ ਉਸਨੇ ਅੱਜ ਸਬਜ਼ੀ ਦੀ ਰੇੜੀ ਲਗਾਈ ਹੈ, 6 ਸਾਲ ਦੀ ਉਮਰ ਤੋਂ ਲੈ ਕੇ ਉਸਨੇ ਹੁਣ ਤੱਕ ਆਪਣੀ ਸਾਰੀ ਜਿਹੜੀ ਲਾਈਫ ਹੈ ਉਹ ਕੰਟਰੀਬਿਊਟ ਕੀਤੀ ਖੇਡਾਂ ਦੇ ਵਿੱਚ ਔਰ ਅੱਜ ਤੁਹਾਡੇ ਮੰਤਰੀ ਕਹਿ ਦੇਣ ਜੀ ਤਰਸ ਦੇ ਆਧਾਰ ਤੇ ਨਹੀਂ, ਤੁਸੀਂ ਤਰਸ ਦੇ ਆਧਾਰ ਤੇ ਨੌਕਰੀਆਂ ਦੇਣੀਆਂ ਤੇ ਆਪਦੇ MLA ਦੇ ਬੱਚਿਆਂ ਨੂੰ ਦਵੋ, ਤੁਸੀਂ ਆਪਣੇ ਸਿਫਾਰਸ਼ੀ ਬੰਦਿਆਂ ਨੂੰ ਦਵੋ, ਸਾਡੇ ਯੁਵਾ ਵਰਗ ਨੂੰ ਇਸ ਤਰੀਕੇ ਨਾਲ ਡੀਮੋਟੀਵੇਟ ਨਹੀਂ ਕਰ ਸਕਦੇ। ਟੀਵੀ ਤੇ ਬੈਠ ਕੇ ਤੁਸੀਂ ਵੱਡੇ ਵੱਡੇ ਆਂਕੜੇ ਗਿਣਾ ਕੇ ਸੱਚੇ ਨਹੀਂ ਹੋ ਸਕਦੇ, ਆਂਕੜਿਆਂ ਦੇ ਵਿੱਚ ਤੁਸੀਂ ਪ੍ਰੂਫ ਕਰੋ ਕਿ ਪੰਜਾਬ ਦੇ ਵਿੱਚ ਕਿੱਥੇ ਨਸ਼ਾ ਤੁਹਾਡਾ ਖਤਮ ਹੋਇਆ। ਤੁਸੀਂ ਤਾਂ ਗੱਲਾਂ ਹੀ ਕਰੀ ਜਾਂਦੇ ਹੋ ਸਿਰਫ ਆਂਕੜੇ ਇੰਨੇ ਗਿਣਾ ਤੇ, ਇੰਨੀਆਂ ਅਸੀਂ ਵੱਡੀਆਂ ਮੱਛਲੀਆਂ ਫੜ ਲਈਆਂ, ਇੰਨੀਆਂ ਛੋਟੀਆਂ ਫੜ ਲਈਆਂ, ਕਿੱਥੇ ਕਾਰਵਾਈ ਕੀਤੀ ਹੈ? ਜੀਵਨ ਜੋਤ ਦੀ ਕੰਸਟੀਟੈਂਸੀ ਤੋਂ ਮੈਂ ਤੁਹਾਡੀ MLA ਦੀ ਉਹਨੂੰ ਕਹੋ ਕਿ ਸਰਵੇ ਕਰਕੇ ਦੱਸ ਦੇਣੀ ਆ, ਮੇਰੇ ਨਾਲ ਡਿਬੇਟ ਚ ਬੈਠ ਜਾਣ ਤੁਹਾਡੀ MLA ਔਰ ਮੈਨੂੰ ਦੱਸੇ ਕਿ ਉਸਦੇ ਹਲਕੇ ਦਾ ਕੀ ਹਾਲਾਤ ਬਣੇ ਹੋਏ ਨੇ। ਸਾਡੇ ਇੱਥੇ ਰੋਜ਼ ਦੇ 4-4, 5-5 ਬੱਚੇ ਜਿਹੜੇ ਆ ਓਵਰਡੋਜ਼ ਨਾਲ ਮਰ ਰਹੇ ਨੇ। ਮਤਲਬ ਮੈਂ ਕਹਿੰਦੀ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਮਤਲਬ ਦਰਸ਼ਕਾਂ ਨੂੰ ਜਾਂ ਲੋਕਾਂ ਨੂੰ ਕਿੰਨਾ ਕੁ ਗੁੰਮਰਾਹ ਕਰ ਸਕਦੇ ਹਾਂ ਔਰ ਇਸ ਮੁੱਦੇ ਨੂੰ ਲੈ ਕੇ ਸਭ ਦੇ ਘਰਾਂ ਦੇ ਵਿੱਚ ਜਵਾਕ ਹੈਗੇ ਆ, ਥੋੜਾ ਜਿਹਾ ਤਾਂ ਰੱਬ ਤੋਂ ਡਰੋ, ਤੁਸੀਂ 3 ਕਰੋੜ ਜਨਤਾ ਨੂੰ ਜਵਾਬਦੇਹੀ। ਸੋ ਜੀ ਠੀਕ ਹੈ, ਇਸ ਸਮੇਂ ਜਿਹੜੇ ਹਾਲਾਤ ਇਹ ਕਾਫੀ ਗੰਭੀਰ ਬਣੇ ਹੋਏ ਨੇ, ਜਿਵੇਂ ਆਪਾਂ ਪਹਿਲਾਂ ਹੀ ਕਿਹਾ ਕਿ ਇਹ ਚਿੱਟਾ ਬਹੁਤ ਵੱਡੀ ਸਮੱਸਿਆ ਵੀ ਹੈ, ਚੁਣੌਤੀ ਵੀ ਹੈ, ਤੇ ਇਸ ਸਮੱਸਿਆ ਦੇ ਹੱਲ ਲਈ ਸਾਡੀ ਸਾਰਿਆਂ ਦੀ ਜਿਹੜੀ ਹੈਗੀ ਹੈ ਇੱਕਜੁੱਟਤਾ ਬਹੁਤ ਜ਼ਰੂਰੀ ਹੈ। ਬਰਾੜ ਸਾਹਿਬ, ਇਸ ਸਮੱਸਿਆ ਦੇ ਹੱਲ ਵਾਸਤੇ ਤੁਸੀਂ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ? ਦਰਸ਼ਕ ਜੀ, ਗੱਲ ਇਹ ਆ ਵੀ ਜਿਹੜਾ ਚਿੱਟਾ ਤੇ ਦੂਜੇ ਨਸ਼ਿਆਂ 'ਚ ਬਹੁਤ ਡਿਫਰੈਂਟ ਆ। ਚਿੱਟਾ ਜਿਹੜਾ ਹੈਗਾ ਮਿਥਾਈਲ ਐਮਫੀਟਾਮੀਨ ਅਤੇ ਐਫੀਡਰੀਨ ਤੇ LSD ਵਰਗੇ ਤੇ ਇਹਦੇ 'ਚ ਡਾਈਸਟਾਈਲੋਮੋਰਫਿਨ ਵਰਗੇ ਖਤਰਨਾਕ ਪਦਾਰਥਾਂ ਜਿਨ੍ਹਾਂ ਦੀ ਓਵਰਡੋਜ਼ ਦੇ ਨਾਲ ਮਨੁੱਖ ਦੀ ਜਦੇ ਮੌਤ ਹੋ ਜਾਂਦੀ ਆ। ਔਰ ਤੁਸੀਂ ਇਹ ਸੁਣ ਕੇ ਹੈਰਾਨ ਹੋਵੋਗੇ, ਇਹ ਕੋਈ ਬਾਰਡਰ ਪਾਰ ਤੋਂ ਨਹੀਂ ਬਣ ਰਹੇ, ਸਿੰਥੈਟਿਕ ਨਸ਼ਾ ਹੈ ਚਿੱਟਾ। ਇਹ ਤੁਹਾਡੇ ਨਾਲ ਹੀ ਜਿਹੜੀ ਖੂਬਸੂਰਤ ਪਹਾੜਾਂ ਦੀ ਜਿਹੜੀ ਭੂਮੀ ਕਹੀ ਜਾਂਦੀ ਆ ਹਿਮਾਚਲ ਪ੍ਰਦੇਸ਼ ਤੋਂ ਜ਼ਿਆਦਾ ਆ ਰਿਹਾ ਤੇ ਉੱਥੇ ਕੰਟਰੋਲ ਕਰਨ ਦੀ ਲੋੜ ਆ। ਜਿਹੜਾ ਬਦੀ ਵਗੈਰਾ ਤੇ ਉਨਾ ਇਹਨਾਂ ਦਾ ਗਾੜਾ ਤੇ ਦਿੱਲੀ ਵਾਲੀ ਸਾਈਡ ਤੋਂ ਵੀ ਆਉਂਦਾ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਬੱਬੀ ਬਾਦਲ ਦੀ ਗੱਲ ਨਾਲ ਮੈਂ ਸਹਿਮਤ ਹਾਂ। ਪਿੱਛੇ ਜੀ ਜਿਹੜਾ ਕੇਰਲਾ ਦੇ ਵਿੱਚ 25,000 ਕਰੋੜ ਦੀ ਮਿਥਾਈਲ ਐਮਫੀਟਾਮਾਈਨ ਫੜੀ ਗਈ ਸੀਗੀ ਤੇ ਇਸੇ ਤਰ੍ਹਾਂ ਅੰਦਾਨੀ ਦੀ ਬੰਦਰਗਾਹ ਤੇ 3,000 ਕਰੋੜ ਦੀ ਜਿਹੜੀ ਹੈਰੋਇਨ ਫੜੀ ਗਈ ਸੀਗੀ, ਉਹ ਕਿੱਧਰ ਸਪਲਾਈ ਹੋਣੀ ਆ? ਇਹ ਗੱਲ ਬਿਲਕੁਲ ਸਹੀ ਆ। ਔਰ ਮੈਂ ਇੱਕ ਗੱਲ ਬਿਲਕੁਲ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਜਦੋਂ ਤੱਕ ਨਸ਼ਾ ਤਸਕਰਾਂ ਨਾਲ ਮਿਲੇ ਹੋਏ ਪੁਲਿਸ ਅਫਸਰਾਂ ਨੂੰ ਉਹਨਾਂ ਦੀ ਅਸਲੀ ਔਕਾਤ ਨਹੀਂ ਦਿਖਾਈ ਜਾਂਦੀ, ਜਿਨ੍ਹਾਂ ਦੇ ਨਾਂ ਬਕਾਇਦਾ ਲਿਸਟ ਦੇ ਵਿੱਚ ਹਾਈ ਕੋਰਟ ਦੇ ਵਿੱਚ ਆ ਚੁੱਕੇ ਆ, ਜਦ ਤੱਕ ਕੁਛ ਨਹੀਂ ਹੋਣ ਵਾਲਾ।
ਭਗਵੰਤ ਸਿੰਘ ਮਾਨ ਵੇ ਬਿਲਕੁਲ ਮੈਂ ਮੰਨਦਾ ਵੀ ਉਹ ਸੁਹਿਰਦ ਹੋਣਗੇ ਪਰ ਉਹਨਾਂ ਦੀ ਸੁਹਿਰਦਤਾ ਇਸ ਤਾਕ ਤੇ ਖੜੀ ਆ ਵੀ ਉਹ ਪੁਲਿਸ ਅਫਸਰ ਅੰਦਰ ਜਾਂਦੇ ਆ ਜਾਂ ਨਹੀਂ ਜਾਂਦੇ ਉਹਨਾਂ ਨੂੰ ਸਜ਼ਾ ਮਿਲਦੀ ਆ ਨਹੀਂ ਮਿਲਦੀ ਇੰਦਰਜੀਤ ਨੇ ਜੋ ਜੋ ਕਿਹਾ ਸੀਗਾ ਉਹਨਾਂ ਤੇ ਬਿਆਨਾਂ ਤੇ ਉਹਦੇ ਤੇ ਐਕਸ਼ਨ ਲੈਣ ਦੀ ਲੋੜ ਆ ਤੇ ਇਹ ਗੱਲ ਵੀ ਠੀਕ ਆ ਬੀਬੀ ਜਿਹੜੇ ਅੰਮ੍ਰਿਤਸਰ ਤੋਂ ਅਕਾਲੀ ਦਲ ਵਾਲੇ ਮਕਬੂਲਪੁਰਾ ਬਿਲਕੁਲ ਗੜ੍ਹ ਬਣ ਚੁੱਕਿਆ ਅੰਮ੍ਰਿਤਸਰ ਦੇ ਵਿੱਚ ਮਕਬੂਲਪੁਰਾ ਨਾਂ ਦਾ ਇੱਕ ਸਥਾਨ ਆ ਇਹਨਾਂ ਨੂੰ ਪਤਾ ਹੋਊਗਾ ਤੇ ਇਸ ਤਰ੍ਹਾਂ ਦੇ ਬਹੁਤ ਆ ਪਰ ਇਹ ਜਿਹੜੀਆਂ ਨਾ ਮੈਂ ਇੱਕ ਗੱਲ ਦੱਸ ਦਵਾਂ ਇਹਦੇ ਵਿੱਚ ਸਾਰੇ ਹੀ ਗੱਲ ਜਿੰਨੀਆਂ ਵੀ ਪਾਰਟੀਆਂ ਜਿੰਨੀਆਂ ਵੀ ਇਹ ਕੋਈ ਵੀ ਦੁੱਧ ਧੋਤੀਆਂ ਨਹੀਂ ਹੈਗੀਆਂ ਮੈਂ ਬੱਬੀ ਬਾਦਲ ਜੀ ਨੂੰ ਗੱਲ ਕਹਿਣਾ ਚਾਹੁੰਦਾ ਉਹਨਾਂ ਦੀ ਗੱਲ 'ਚ ਵਜਨ ਆ ਕਿਉਂਕਿ ਉਹ ਕਹਿੰਦੇ ਵੀ ਮੈਨੂੰ ਇਸ ਗੱਲ ਤੋਂ ਮੰਨਣ 'ਚ ਕੋਈ ਹਰਜ ਨਹੀਂ ਮੈਂ ਉਹਨਾਂ ਨੂੰ ਕਹੂੰਗਾ ਵੀ ਜਿਹੜੇ ਨੌਜਵਾਨ ਨਿਰਪੱਖ ਹੋ ਕੇ ਇਸ ਕੰਮ ਲਈ ਤੁਰੇ ਹੋਏ ਆ ਜਿਨ੍ਹਾਂ ਦੀਆਂ ਟੀਮਾਂ ਤੁਰੀਆਂ ਹੋਈਆਂ ਪਿੰਡ ਪਿੰਡ ਜਾ ਰਹੀਆਂ ਉਹਨਾਂ ਨੂੰ ਸਹਿਯੋਗ ਦੇਣ ਦੀ ਲੋੜ ਆ ਉੱਥੇ ਪੁਲਿਸ ਨੂੰ ਕਹੋ ਵੀ ਇਹਨਾਂ ਨੂੰ ਸਹਿਯੋਗ ਦਿਓ समुचे तौर ते इस जिहड़ी चुनौती है इस समस्या उहदे नाल लड़न दी लोड़ है ते इस संबंध विच असीं आस करदे आ कि मुख्यमंत्री ने जो वादा कीता ओह वी 15 अगस्त वाले दिन उस वादे ते इह सरकार पूरी उतर गई ते पंजाब दे लोकां ਨੂੰ ਇੱਕ ਆਸ ਬਜਦੀ ਹੈ ਕਿ ਇਸ ਚਿੱਟੇ ਤੋਂ ਸਾਨੂੰ ਨਜਾਤ ਮਿਲੂਗੀ ਸਾਡੇ ਪੁੱਤ ਬਚ ਸਕਣਗੇ ਬਰਾੜ ਸਾਹਿਬ ਸੋਹਲ ਜੀ ਭਾਰਤੀ ਜੀ ਰਾਮੂ ਵਾਲੀਆ ਜੀ ਤੇ ਬੱਬੀ ਬਾਦਲ ਜੀ ਤੁਸੀਂ ਇਸ ਚੈਨਲ ਦੇ ਉੱਤੇ ਆਪਣੇ ਵਿਚਾਰ ਪੇਸ਼ ਕੀਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਪ੍ਰੋਗਰਾਮ ਦੇਖਿਆ ਸਾਡੀ ਟੀਮ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਪ੍ਰੋਗਰਾਮ ਪੇਸ਼ ਕੀਤਾ ਤੇ ਕੱਲ ਨੂੰ ਇੱਕ ਨਵੇਂ ਵਿਸ਼ੇ ਦੇ ਨਾਲ ਫੇਰ ਪੇਸ਼ ਹੋਵਾਂਗੇ ਉਦੋਂ ਤੱਕ ਮੈਨੂੰ ਦਿਓ ਆਗਿਆ ਸਤਿ ਸ੍ਰੀ ਅਕਾਲ ਚਰਚਾ